हेलो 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 सब तो पहले छोटी सी कलाकारा वालों साड़ी छोटी सी पार्टी वालों उस परमात्मा उस वाहिगुरु उस अल्लाह उस परवतगार उस दाते की इजाजत लेते हुए फतेह बुलाइए वाहिगुरु जी का खालसा श्री वाहिगुरु जी की फतेह। अच्छे शुक्रगुजार पूरी प्रबंधक कमेटी के प्रबंधक कमेटी के अंदर जिन्हें बेसत्कार युग साड़ी मैंबर्स ने असं उन्होंने रेहने जिन्हों ने बाबा मल्लन शाह जी के दरबार से एक छोटी सी कलाकारा मौका दे के दूसरी बार बहुत सारा मान से सत्कार बख्शा। पंडाल के अंदर जिन्हें भी श्रोता साहबान के रूप संगत के रूप सत्कार योग हस्तियां विराजमान ने एक एक हस्ती के असं शुक्रगुजार हैं। परमात्मा सबू तंदुरुस्तियां बख्शे फिर जो कलाकारा की आवाज में श्रोत्या के कन्न तक पहुंचा रही है बाबा विश्वकर्मा जी मां सरस्वती दिन दुगुणी रात चौगुणी तरक्की बख्शन हीरा सांसद समोगा। चलो जी हीरे बन गए हो सकता है बब्बी च ना फायदा हो बब्बी हीरा बन गया क्यों जी बब्बी सांसद कहते जो भी गल कई बार मुंह चो निकलती है यह भी मां सरस्वती की बब्बी साउंड सर्विस अज मेरे मुंह चो हीरा निकले तो अगे तो बस हीरा साउंड रख लियो जी हीरे ही बन जाए। साडे मीडिया तो साडे पत्रकार साहबान मूवी मेकर्स फोटोग्राफर साडे मुलाजम साहबान जो बाबा जी के दरबार से ड्यूटी लिए तैनात ने साडे सत्कार योग श्रोता साहबान जिन्होंने हमेशा बहुत सारा मान से सत्कार ही छोटी जी कलाकारा बख्शे मैं उस दादे की शुक्रगुजार हूं। कोई भी कलाकार कोई भी इंसान अपने आप से कदे पूरा नहीं होया जिन्हें फकीर लोग साई लोग साडे उस्ताद लोग बरकत सिंधु जी सत्कार योग उन्होंने बेटा जी मैंने मिले मैं उदो आप बड़ी खुश नसीब मनिया योजे लोगों तो यह जे उस्ताद लोगों तो यह जे फकीर लोगों तो गायकी जी शुरुआत होंगी पर हुण दौर अजीबो गरीब चल पाया हुण शोशे का दौर चल पाया गायकी घट है शोशा वाज चल तो हौली हौली मन लगता भी शोशे तो भी गांह पहुंच जाना लोगों ने जे लोक गायकी का ही दौर रहा ना तो मैं लगता भी लोक गायकी अगले साल तक आप सोचा भी अच्छा कोई लोक गायक आया जड़ा गाँव नहीं तो मुंडिया ने तो डौली दिखाने का काम कर लिया कलाकार घट लगते भलवान बद लगते तो कुड़िया ने मॉडल बनता ले लिया वो सिंगर घट लगते ने मॉडल बद लगते हैं रैंप मॉडल ज्यादा लगते हैं हालांकि कहते कपड़ा सोहना सुरखा पाना चाहिए शुक्र का वास्ता कला ना पर कहते जोड़ा पंजाबी लोग गायकी ना संबंधित पहरावा हो स्टेज से वधिया लगता साइया तेरी बेड़ी बेड़ी च बेड़ा मेरा पार ला दे बेड़ा मुल लग जा के तेरा साइया तेरी बेड़ी बेड़ी च बेड़ा मेरा तेरी बेड़ी बेड़ी च बेड़ा मेरा
तेरी बेड़ी बेड़ी च बेड़ा मेरा पार ला दे बेड़ा मुल लगता कि साइया तेरी बेड़ी विच जातरू गुजार ने किन्ने ही गरीब दाता किन्ने शाहूकार गरीब का मतलब पैसे नाल नहीं कहते जिन्हें नाम कमा लिया वो अमीर है जिहड़ा मेरे वर्गा पैसे पिछे भजदा रहा वो गरीब साइया तेरी बेड़ी विच जातरू हजार ने किन्ने ही गरीब दाता किन्ने शाहूकार ने सदके मैं जावा तेरा किन्ना खुला बेड़ा साइया तेरी बेड़ी बेड़ी च बेड़ा मेरा पार ला दे बेड़ा मुल लगता साइया तेरी बेड़ी विच साध है ते चोर भी मेरी मेरी कहण वाले बंदिया दा शोर भी साइया तेरी बेड़ी विच साध है ते चोर भी मेरी मेरी कहण वाले बंदिया दा शोर भी तू ही सच्चे झूठिया दा करना नवेड़ा तू ही सच्चे झूठिया दा करना नवेड़ा साइया तेरी बेड़ी बेड़ी च बेड़ा मेरा पार ला दे बेड़ा मुल लगता साइया तेरी बेड़ी विच खुला मोदी खाना है बिचे ही रबाब साइया बिचे मरदाना है साइया तेरी बेड़ी विच खुला मोदी खाना है बिचे ही रबाब साइया बिचे मरदाना है हर एक रंग विच रंग है नी केड़ा हर एक रंग विच रंग है नी केड़ा साइया तेरी बेड़ी बेड़ी च बेड़ा मेरा पार ला दे बेड़ा मुल लगता कि तेरा साइया तेरी बेड़ी बेड़ी च बेड़ा मेरा इस जी उस परमात्मा उस वाहिगुरु उस अल्लाह उस परदगार उस वाहिगुरु सत नाम उस राम लैंग्वेज बदल जाती है परमात्मा एक ही है उस दाते की इजाज फिर तो मैं शुक्र गुजार हूं बाबा मल्लन शाह जी की प्रबंधक कमेटी जिन्होंने दूसरी बार मौका देकर बहुत सारा मान से सरकारी छोटी जी कलाकारों बख्शे स्टेज की शुरुआत कर लगे जिन्हें गीता ने मैंने एक लोक गायिका बनाया बहुत सारा प्यार स्रोतों ने मिलया मैं उस दाते की रेणी है परमात्मा ने शक्लों सूरत मैंने बड़ी सादी जी बख्शी पर जी मथे की लकीर है वो बड़ी खूबसूरत साढ़े सैने का कहना है
ਕਹਿੰਦੇ ਜਦੋਂ ਪਰਮਾਤਮਾ ਇਹਨੂੰ ਖੂਬਸੂਰਤ ਕਰਦੇ ਉਹਦੇ ਸ਼ਾਇਦ ਮੇਰੇ ਵਰਗੇ ਸਾਦੇ ਉਮਰਾਂ ਦੇ ਚਿਹਰੇ ਵੀ ਦਗਣ ਲੱਗ ਪੈਣ। ਪਰ ਕਹਿੰਦੇ ਜਦੋਂ ਆਹ ਬਡਰੂਪ ਹੋ ਜੇ, ਇਹ ਬੇਸ਼ਕਲੀ ਹੋ ਜੇ ਭੈਣ ਜੀ, ਉਦੋਂ ਕੋਈ ਨੀ ਪੁੱਛਦਾ। ਫਿਰ ਮੈਂ ਸੋਹਣੀਆਂ ਤੋਂ ਸੋਹਣੀਆਂ ਮੂਰਤਾਂ ਮਿੱਟੀ ਚ ਮਿਲਦੀਆਂ ਵੇਖੀਆਂ। ਕਹਿੰਦੇ ਜਿਸ ਇਨਸਾਨ ਦੀ ਕਿਸਮਤ ਖੂਬਸੂਰਤ ਹੈ, ਕਿਸਮਤ ਦਾ ਚਾਨਣ ਬਾਬਾ ਜੀ ਕੈਸੀ ਚੀਜ਼ ਹੈ, ਉਸ ਚਾਨਣ ਹੇਠ ਬੰਦੇ ਦੀਆਂ ਸਾਰੀਆਂ ਕਮੀਆਂ ਲੁਕ ਜਾਂਦੀਆਂ, ਕਿਸੇ ਨੂੰ ਨਜ਼ਰ ਹੀ ਨਹੀਂ ਆਉਂਦੀ। ਤੇ ਕਿਸਮਤ ਕਦੋਂ ਖੂਬਸੂਰਤ ਬਣਦੀ ਹੈ? ਜਦੋਂ ਬੰਦੇ ਕੋਲੇ ਦੋ ਚੀਜ਼ਾਂ ਖੂਬਸੂਰਤ ਹਨ, ਇੱਕ ਬੰਦੇ ਦੀ ਸੋਚ, ਇੱਕ ਬੰਦੇ ਦੇ ਕਰਮ। ਇਹ ਦੋਨੇ ਰਲ ਕੇ ਬੰਦੇ ਨੂੰ ਇੰਨਾ ਸੋਹਣਾ ਬਣਾ ਦਿੰਦੀਆਂ ਨੇ ਕਿ ਦੁਨੀਆਂ ਛੱਡਣ ਤੋਂ ਬਾਅਦ ਵੀ ਉਸ ਇਨਸਾਨ ਦੀ ਸੁੰਦਰਤਾ ਦੇ ਚਰਚੇ ਆਪਣੇ ਵਰਗੇ ਔਗਣ ਹਾਰੇ ਲੋਕ ਕਰਦੇ। ਬਾਕੀ ਸਾਡੇ ਸਿਆਣੇ ਕਹਿੰਦੇ ਨੇ ਕਿ ਪਿੰਜਰਾ ਸੋਨੇ ਦਾ ਹੋਵੇ ਭਾਵੇਂ ਲੱਖ ਵਾਰੀ, ਪਿੰਜਰਾ ਸੋਨੇ ਦਾ ਹੋਵੇ ਭਾਵੇਂ ਲੱਖ ਵਾਰੀ, ਆਜ਼ਾਦ ਪੰਛੀ ਜਿਹਾ ਮਜ਼ਾ ਨਹੀਂ ਆ ਸਕਦਾ। ਪਿੰਜਰਾ ਸੋਨੇ ਦਾ ਹੋਵੇ ਭਾਵੇਂ ਲੱਖ ਵਾਰੀ, ਆਜ਼ਾਦ ਪੰਛੀ ਜਿਹਾ ਮਜ਼ਾ ਨਹੀਂ ਆ ਸਕਦਾ। ਕਹਿੰਦੇ ਜੁੱਤੀ ਪੈਰਾਂ 'ਚ ਹੋਵੇ ਭਾਵੇਂ ਸੋਨੇ ਦੀ, ਜੁੱਤੀ ਪੈਰਾਂ 'ਚ ਹੋਵੇ ਭਾਵੇਂ ਸੋਨੇ ਦੀ, ਤਾਂ ਵੀ ਪਾ ਕੇ ਮੰਦਰ ਦੇ ਅੰਦਰ ਨਹੀਂ ਜਾ। ਸ਼ੁਕਰੀਆ, ਮਿਹਰਬਾਨ। ਪਿੰਜਰਾ ਸੋਨੇ ਦਾ ਹੋਵੇ ਭਾਵੇਂ ਲੱਖ ਵਾਰੀ, ਆਜ਼ਾਦ ਪੰਛੀ ਜਿਹਾ ਮਜ਼ਾ ਨਹੀਂ ਆ ਸਕਦਾ। ਕਹਿੰਦੇ ਜੁੱਤੀ ਪੈਰਾਂ 'ਚ ਹੋਵੇ ਭਾਵੇਂ ਸੋਨੇ ਦੀ, ਜੁੱਤੀ ਪੈਰਾਂ 'ਚ ਹੋਵੇ ਭਾਵੇਂ ਸੋਨੇ ਦੀ, ਤਾਂ ਵੀ ਪਾ ਕੇ ਮੰਦਰ ਦੇ ਅੰਦਰ ਨਹੀਂ ਜਾ ਸਕਦਾ। ਕਹਿੰਦੇ ਤਾਰੂ ਹੋਵੇ ਭਾਵੇਂ ਲੱਖ ਸਮੁੰਦਰਾਂ ਦਾ, ਤਾਰੂ ਹੋਵੇ ਭਾਵੇਂ ਲੱਖ ਸਮੁੰਦਰਾਂ ਦਾ, ਬਿਨਾਂ ਮਲਾਹ ਦੇ ਪਾਰ ਨਹੀਂ ਜਾ ਸਕਦਾ। ਕਹਿੰਦੇ ਪਿਆਰਾ ਸਿੰਘਾ ਸ਼ੇਰ ਮਰਜੂ ਭੁੱਖ ਦੁੱਖੋ, ਸਿੱਧੂ ਆ ਸ਼ੇਰ ਮਰਜੂ ਭੁੱਖ ਦੁੱਖੋ, ਪਰ ਮਰਦਾ ਮਰਦਾ ਵੀ ਘਾਹ ਨਹੀਂ ਖਾ ਸਕਦਾ, ਪਰ ਮਰਦਾ ਮਰਦਾ ਵੀ ਘਾਹ ਨਹੀਂ। ਕਹਿੰਦੇ ਜਿਹਨਾਂ ਸ਼ੇਰਾਂ ਨੇ ਚੋਰੀਆਂ ਛਪੋਰੀਆਂ ਘਾਹ ਖਾ ਲਿਆ, ਨਾ ਉਹ ਗਿੱਦੜ ਰਹੇ ਨਾ ਉਹ ਸ਼ੇਰ, ਉਹਨਾਂ ਦੀ ਤੀਜੀ ਕੌਮ ਬਣ ਗਈ। ਸ਼ੇਰ ਨੂੰ ਵੀ ਪਰਮਾਤਮਾ ਕਬੂਲਦਾ, ਗਿੱਦੜ ਨੂੰ ਵੀ ਪਰਮਾਤਮਾ ਕਬੂਲਦਾ, ਕਿਉਂਕਿ ਪਰਮਾਤਮਾ ਦੀਆਂ ਬਣਾਈਆਂ ਜਾਂਦਾ ਹੈ। ਕਹਿੰਦੇ ਜਦੋਂ ਤੀਜੀ ਕੌਮ ਆਪਾਂ ਆਪਣੇ ਆਪ ਤਿਆਰ ਕਰਦੇ ਹਾਂ ਨਾ, ਨਾ ਉਹਨੂੰ ਦੁਨੀਆ ਕਬੂਲਦੀ ਹੈ ਤੇ ਨਾ ਉਹਨੂੰ ਅੱਲਾ ਪਾਕ ਕਬੂਲਦੇ। ਇਸੇ ਕਰਕੇ ਜਦੋਂ ਆਪਾਂ ਤੀਜੀ ਵਰਾਇਟੀ ਤਿਆਰ ਕਰਦੇ ਹਾਂ ਆਪਦੇ ਦਿਮਾਗ ਦੇ ਦਿਲ ਦੇ ਅੰਦਰ, ਉਹਨੂੰ ਸੋਚ ਕੇ ਕਰੋ, ਉਹ ਦੋਨਾਂ ਜਹਾਨਾਂ 'ਚ ਕਬੂਲੀਆਂ ਨਹੀਂ ਕਰਦੀਆਂ। ਸਭ ਤੋਂ ਪਹਿਲਾਂ ਸੋਚੋ ਯਾਰ, ਮੈਨੂੰ ਮੇਰਾ ਜੀ ਨਹੀਂ ਲੱਗਦਾ ਕੱਲੀ ਦਾ, ਜੱਟ ਨੂੰ ਜ਼ਮੀਨ ਜਾਣ ਤੋਂ ਪਿਆਰੀ ਹੈ, ਜਿਹੜੇ ਵਿੱਚੋਂ ਵਿੱਚ ਗੋਟੇ ਗੋਟੇ ਸੜਦੇ ਜਿਉਂਦੇ ਰਹਿ, ਗੰਦੇ ਲੀੜੇ ਟੁੱਟੇ ਬੀੜੇ ਹੁੰਦੇ ਪਿੰਡ ਦੇ ਲੋਕਾਂ ਨੇ, ਅਸੀਂ ਜਿੰਨਾਂ ਲਈ ਸੀ ਮੰਗਦੇ ਦਵਾਵਾਂ ਉਹੀ ਉਹ ਸਾਨੂੰ ਮਾਰ ਗਏ। ਛੱਲਾ ਇੱਥੇ ਆ ਕੇ ਨੱਚ ਪਏ, ਮੈਂ ਨਾਲ ਤੇਰੇ ਨੱਚੂੰਗੀ। 15-20 ਦਿਨਾਂ ਤੱਕ ਮੈਂ ਦੋ ਪੈਰ ਘੱਟ ਤੁਰਦੀ ਹਾਂ, ਪਰ ਥੋੜ੍ਹਾ ਜਿਹਾ ਮੜਕ ਨਹੀਂ, ਇਹ ਲਾ ਲਓ ਵੀ ਕੋਸ਼ਿਸ਼ ਕਰਦੀ ਹੁੰਦੀ ਹਾਂ ਵੀ ਮੇਰੇ ਤੋਂ ਕੋਈ ਗਲਤੀ ਨਾ ਹੋਵੇ। ਆਉਣ ਵਾਲੀ ਟੇਪ ਦੇ ਗੀਤ ਮੈਂ ਸੁਣਾ ਕੇ ਜਾਊਂਗੀ। ਕਹਿੰਦੇ ਪੈਸਾ ਬੇਸ਼ੁਮਾਰ ਹੋਵੇ, ਇੱਕ ਬੰਦੇ ਦਾ ਸੁਪਨਾ, ਅੱਜ ਜੱਟ ਨੂੰ ਜਾਂਦਾ ਜਮਾਂ ਹੀ ਗਰੀਬ ਦਿਖਾ ਦਿੰਦੇ, ਜਮਾਂ ਹੀ ਆਤਮ ਹੱਤਿਆ ਕਰਦਾ ਦਿਖਾ ਦਿੰਦੇ, ਜਮੀ ਬੇਵਕੂਫ ਦਿਖਾ ਦਿੰਦੇ ਜੱਟ ਨੂੰ ਵੀ ਕਰਜ਼ਾ ਹੋ ਗਿਆ, ਜੱਟ ਮਰ ਗਿਆ, ਫਾਹਾ ਲੈ ਲਿਆ, ਜਾਂ ਜੱਟ ਨੂੰ ਫਿਰ ਜਮਾਂ ਹੀ ਬਾਦਸ਼ਾਹ ਦਿਖਾ ਦਿੰਦੇ ਆ, ਮੁੱਛਾਂ ਕੁੰਡੀਆਂ ਵਾਲਾ, 10-10 ਗੰਨਾਂ ਰਾਈਫਲਾਂ ਨਾਲ ਬਾਂਸਰ, ਦੋਨਾਂ ਚੋਂ ਜੱਟ ਕੋਈ ਵੀ ਸਹੀ ਮਾਈ, ਨਾ ਆਤਮ ਹੱਤਿਆ ਕਰਨ ਵਾਲਾ ਜੱਟ ਤੇ ਨਾ ਹੀ ਆ ਵੱਡੀਆਂ ਵੱਡੀਆਂ ਗੱਡੀਆਂ ਰੱਖਣ ਵਾਲਾ। ਕਹਿੰਦੇ ਜੱਟ ਇੱਕ ਸੁਪਨਾ ਵੇਖਦਾ ਜੋ ਮੈਂ ਆਉਣ ਵਾਲੀ ਟੇਪ ਦੇ ਅੰਦਰ ਹੈ, ਬੈਠਾ ਜੱਟ ਆਪਦੇ ਖੇਤ, ਕਹਿੰਦਾ ਪੈਸਾ ਬੇਸ਼ੁਮਾਰ ਹੋਵੇ, ਪੱਕਾ ਹਥਿਆਰ ਹੋਵੇ, ਪੱਗ ਵੱਟ ਯਾਰ ਹੋਵੇ, ਪੈਸਾ ਬੇਸ਼ੁਮਾਰ ਹੋਵੇ, ਪੱਕਾ ਹਥਿਆਰ ਹੋਵੇ, ਪੱਗ ਵੱਟ ਯਾਰ ਹੋਵੇ, ਨਾਲ ਜੋ ਮਰੇ। ਕਹਿੰਦੇ ਤਿੰਨੇ ਗੱਲਾਂ ਜੱਟ ਦੀਆਂ ਹੋਣ ਪੂਰੀਆਂ ਤਾਂ ਫਿਰ ਜੱਟ ਕਿਉਂ ਮਰੇ? ਹੁਣ ਕਿਹੜੀਆਂ ਕਿਹੜੀਆਂ ਚੀਜ਼ਾਂ ਪਰਮਾਤਮਾ ਨੂੰ ਕਹਿੰਦਾ? ਕਹਿੰਦੇ ਪਰਮਾਤਮਾ ਜੇ ਤਿੰਨੇ ਤਿੰਨੇ ਚੀਜ਼ਾਂ ਤੂੰ ਮੇਰੀਆਂ ਪੂਰੀਆਂ ਕਰਦੇ ਫਿਰ ਨਾ ਮੈਂ ਹਰਾਂ ਤੇ ਨਾ ਮੈਂ ਮਰ। ਸਭ ਤੋਂ ਪਹਿਲਾਂ ਸੋਚੇ ਯਾਰ, ਬਿਨਾਂ ਮੇਰਾ ਜੀ ਨਹੀਂ ਲੱਗਦਾ ਕੱਲੀ ਦਾ ਕੰਮ ਕਰਦੇ, ਬਹੁਤ ਗਲਤੀਆਂ ਹੁੰਦੀਆਂ ਨੇ ਜੀ, ਉਹਨਾਂ ਸਾਰੀਆਂ ਗਲਤੀਆਂ ਦੀ ਮਾਫੀ ਸਮੂਹ ਪੰਡਾਲ ਤੋਂ, ਕਿਉਂਕਿ ਮੈਨੂੰ ਗਾਉਣਾ ਕਦੇ ਨਹੀਂ ਆਇਆ। ਲੱਲੂ ਕਰੇ ਕਬੱਲੀਆਂ ਰੱਬ ਸਿੱਧੀਆਂ ਪਾਵੇ, ਇਹ ਤਾਂ ਵਾਹਿਗੁਰੂ ਨੇ ਸਿੱਧੀਆਂ ਪਾਈਆਂ। ਬੜੇ ਅੱਛੇ ਅੱਛੇ ਕਲਾਕਾਰ ਪਏ ਜਿਹਨਾਂ ਦੀ ਅਸੀਂ ਪੈਰਾਂ ਦੀ ਧੂੜ ਵੀ ਨਹੀਂ, ਪਰ ਇਹ ਸਰੋਤਿਆਂ ਦੀ ਤੇ ਉਸ ਵਾਹਿਗੁਰੂ ਦੀ ਮਰਜ਼ੀ ਹੈ ਜਿਹਨਾਂ ਨੇ ਮੈਨੂੰ ਇੰਨਾ ਪਿਆਰ ਤੇ ਸਤਿਕਾਰ ਦਿੱਤਾ। ਸਭ ਤੋਂ ਪਹਿਲਾਂ ਸੋਚੇ ਯਾਰ, ਬਿਨਾਂ ਮੇਰਾ ਜੀ ਨਹੀਂ ਲੱਗਦਾ ਕੱਲੀ ਦਾ। ਸੋਚੇ ਯਾਰ, ਬਿਨਾਂ ਮੇਰਾ ਜੀ ਨਹੀਂ ਲੱਗਦਾ ਕੱਲੀ ਦਾ।
कलाकार सुनता होता है जी हौली हौली जिहड़ा साज उन्हों वध घट लगता हौली हौली करता रहा क्योंकि कलाकार कदे भी नहीं चाहता भी उहदे लफाज स्रोतियां दे कन्नां तक ना पहुंचे। हुण मैं एक धार्मिक गीत गाया ते एक पहला गीत गाया ते मैनूं पता लग गया भी साजां दी आवाज ज्यादा ते मैं इशारे नाल ही कहता भी भाई थल्ले आ जाओ थोड़ा जिहा मौका दिया करो। कहिंदे कोई भी रब नहीं भी जिहड़ा स्टेज ते चढ़न सारी इह पता कर ले भी मेरे च आह कमी है या साउंड वाधा है जा घट। कहते जिस तन लागे सो तन जाने इश्क बीमारी। किसी शायर ने बहुत बढ़िया लिखे है कि मंग में पित्तल दे बर्तना तो वरते अपना मिट्टी का घड़ा चंगा। मंग में पित्तल दे बर्तना तो वरते अपना मिट्टी का घड़ा चंगा। कहते जिस थान से बैठे बंदे की होवे हानि जिस थान से बैठे बंदे की होवे हानि उस थान वालों बंदा खड़ा चंगा। मंग में पित्तल दे बर्तना तो वरते अपना मिट्टी का घड़ा चंगा। कहते जिस थान से बैठे बंदे की होवे हानि जिस थान से बैठे बंदे की होवे हानि उस थान वालों बंदा खड़ा चंगा। किसे जालम दियां महल अटारियां नालों किसे जालम दियां महल अटारियां नालों किसे अब्दुल फकीर दा खड़ा चंगा। कहिंदे माड़ी औरत ना बंदे दे पवे पले माड़ी औरत ना बंदे दे पवे पले इहदे नालों तां बंदा सैणे नूं इशारा बहुत है। थोड़ा जिहा रिवाज घट कर दो बस। कहते दुख बोल के दसिया तो की दसे पर एक गल भैन जी जे गल आके जनानी तो डिगदी है तो बचता मर्द भी नहीं मर्द भी साहब वाली जिंदगी हंडा दुचिती है। कहते मर्द थोड़ा जो गुस्से खोर है तलख सुभा है गर्म मजाज है किसी वे सरदार साहब जनानी के दो लग जाने जी मिट्टी कुट्टी झड़ती रही आंढ गुआंढ रिश्तेदार दोस्त मित्र पता की कहें बंदा यार शैतान है राक्षस है जनानी ने कुटना जो जी कंध कुटती हो जी जनानी कुटती ते जो ही बंदा कर्मा का मारिया हुण बीमारी ठमारी बड़े भाजी 500 बंदा ब्याह के लिया हुंदा है जीवन साथण हुंदी है जवाक तो माड़े जे अडार होए तो पला चढ़ा जाने जिंदगी तो उहदे नाल ही कढ़णी हुंदी है। किसी वेले थोड़ा बहुत बुखार बखूर हो जाए हड पैर दुखन लग जाण ते घर वाला प्यार नाल दो कप चाह दे प्या दे घर वाली नूं फिर उही दोस्त उही मित्र उही गवांढी पता की कहिंदे बंदा यार जनानी का नौकर है चाह बना बनाई पी कहते कि एक लागी तो शैतान बना देना है जे प्यार दिखाता तो गुलाम बना देना ये दुनिया किसे पासे छड़ दे। सियाणे कहते कि दाती दे एक पासे दंदे दुनिया के दो पासे दंदे पर हुण मैं दो पासे दंदे वाली थ्योरी नूं फेल कर दी। अगे लोग सप्प लभण जांदे सी वी खेतां च सप्प ने भाई ध्यान ना जायो हुण सप्प लभण दी लोड़ नहीं थोड़े आले दुआले घर च वी बहुत है बाहर लभण की कोशिश कदे ना करो। जिहड़ा बंदा सप्प बाहर लभदा है हमेशा उहदी हार हो जिहड़ा बंदा सप्प आपदे आले दुआले ते आपदे घरे लभदा है हमेशा उहदी जित हो क्योंकि हमेशा उही सप्प डगदा है जिहड़ा भेटी हो। साडे सरदार साहब अगे नालों भी गोरे हो गए जी दिसदा बहुत सारा मान ते सत्कार भैन जी भी ना आए एक तां रंग गोरा एक सरों फुली पग बना के धरना सारा ही नजर का ही सवाल है। साढ़े सरदार साहब बहुत सारा मान से सत्कार करके गए ने जी असं तो तुम्हें शुक्र गुजार हैं जी ते काला टिका टुकल आ गया सही गल पुरानी परसनैलिटियां पुरानिया ही हूँ मुंडे पैंटा पाई फिरते हैं डौले बनाई फिरते पर स्टी रैड ना बने हुए हैं इतने मोरनिया पा लेंगे हूँ जिन्हों टैटू कह लग गए अगे मोरनी कहते थे हूँ इंग्लिश तो उन्होंने टैटू कह लग गए जो कहते स्टी रैड का असर जहाँ खत्म हो जाता उही टैटू तो उही मोरनिया फिर इतने आ जाएगा ने फिर उही मोरनिया रोंदिया ने भी कितने गए जो शुक्रिया जी बहुत बहुत मेहरबानी तुसी भी बहुत ठीक हो जी। वैसे मैं मेरे दो साल च कोई फर्क पिया जी मैनू मेरे सरों से तो हो जी मिली जाते अगे नूं भी टिप टॉप ले मेरा कोई फर्क पिया कि मैं भी उदा दी है वड्डी होनी भोरा वधी तो होनी नहीं है पता नहीं की रब की मेरे नाल दुश्मनी है नहीं दुश्मनी जिहड़ा बंदा हार्ड वर्क करता है कितने ना कि मौसम का सारिया चीज़ों का असर है जिहड़ा वह होंदा होंदा है पर इन्हां चीज़ों तो बचण लई आपां एक गल करनी है कि मान लै साडी कर लै फैसला सोचां विच ना पैवे
ਸਾਡੇ ਦਿਲ ਦੇ ਤਖਤ ਤੇ ਬਣ ਕੇ ਬਾਦਸ਼ਾਹ ਬਹਿ ਬਣ ਕੇ ਬਾਦਸ਼ਾਹ ਬਹਿ ਬਣ ਕੇ ਬਾਦਸ਼ਾਹ ਬਹਿ ਮੰਗ ਸਾਡੀ ਕਰ ਲਾ ਫੈਸਲਾ ਬਾਦਸ਼ਾਹ ਬਹਿ ਦੇ ਹਰ ਦਿਲ ਦੇ ਤਖਤ ਤੇ ਬਣ ਕੇ ਬਾਦਸ਼ਾਹ ਬਹਿ ਦੇ ਹਰ ਦਿਲ ਦੇ ਤਖਤ ਤੇ ਬਣ ਕੇ
ਰਿਵਾਇਤ ਕਟਾ ਦਿੱਤਾ, ਗੂੰਜ ਬਹੁਤ ਹੈ। ਬਣ ਕੇ ਬਾਦਸ਼ਾਹ ਬਹਿ ਬੇ ਸਾਡੇ ਦਿਲ ਦੇ ਤੱਕ। ਕਿਸੇ ਸ਼ਾਇਰ ਨੇ ਬਹੁਤ ਵਧੀਆ ਲਿਖਿਆ ਕਿ ਬਾਗਾਂ ਵਿੱਚ ਮੋਰ ਤੋਤੇ ਝਰਮਾਟਾ ਪਾਉਣ, ਭਾਵੇਂ ਮਾਲੀ ਦੇ ਹੁੰਦਿਆਂ ਫੁੱਲ ਝੜਨੇ ਨਹੀਂ ਚਾਹੀਦੇ। ਹੁਣ ਕੱਲ ਯੁੱਗ ਹੈ, ਮਾਲੀ ਬੈਠਾ ਤੇ ਫੁੱਲ ਝੜ ਝੜ ਝੋੜੀਆਂ ਤੇ ਡਿੱਗੀ ਜਾਂਦੇ। ਸਹੀ ਮਾਇਨੇ ਚ ਹੁਣ ਕੱਲ ਯੁੱਗ, ਜਿਹਨੂੰ ਬਾਣੀ ਚ ਗ੍ਰੰਥਾਂ ਚ ਲਿਖਿਆ ਗਿਆ ਨਾ ਵੀ ਕਣਕੋਰ ਕੱਲ ਯੁੱਗ ਹੁਣ। ਬਾਗਾਂ ਵਿੱਚ ਮੋਰ ਤੋਤੇ ਝਰਮਾਟਾ ਪਾਉਣ, ਭਾਵੇਂ ਮਾਲੀ ਦੇ ਹੁੰਦਿਆਂ ਫੁੱਲ ਝੜਨੇ ਨਹੀਂ ਚਾਹੀਦੇ। ਕਹਿੰਦੇ ਕੱਦੂ ਕਿਉਂ ਤੋਰੀਆਂ ਦੀ ਬਲ, ਭਾਵੇਂ ਕਿੱਡੀ ਹੋ ਜੇ ਨਿੰਮ ਤੇ ਕਰੇਲੇ ਕਦੇ ਚੜਨੇ ਨਹੀਂ ਚਾਹੀਦੇ। ਕਿਉਂਕਿ ਇੱਕ ਨਿੰਮ ਕੌੜਾ ਇੱਕ ਕਰੇਲਾ ਕੌੜਾ, ਜਦੋਂ ਦੋ ਕੜਤਣਾ ਇਕੱਠੀਆਂ ਹੋਣਗੀਆਂ ਉਦੋਂ ਜ਼ਹਿਰ ਹੀ ਬਣਦਾ, ਅੰਮ੍ਰਿਤ ਨਹੀਂ ਬਣਦਾ। ਬਾਗਾਂ ਵਿੱਚ ਮੋਰ ਤੋਤੇ ਝਰਮਾਟਾ ਪਾਉਣ, ਭਾਵੇਂ ਮਾਲੀ ਦੇ ਹੁੰਦਿਆਂ ਫੁੱਲ ਝੜਨੇ ਨਹੀਂ ਚਾਹੀਦੇ। ਕਹਿੰਦੇ ਕੱਦੂ ਕਿਉਂ ਤੋਰੀਆਂ ਦੀ ਬਲ, ਭਾਵੇਂ ਕਿੱਡੀ ਹੋ ਜੇ ਨਿੰਮ ਤੇ ਕਰੇਲੇ ਕਦੇ ਚੜਨੇ ਨਹੀਂ ਚਾਹੀਦੇ। ਦੇਖ ਕਿਸੇ ਖਾਂਦੇ ਤਾਂ ਹੀ ਸੜਗੇ ਨਾ ਦੇਲਾ, ਦੇਖ ਕਿਸੇ ਖਾਂਦੇ ਤਾਂ ਹੀ ਸੜਗੇ ਨਾ ਦੇਲਾ, ਆਂਢੀ ਤੇ ਗੁਆਂਢੀ ਕਦੇ ਲੜਨੇ ਨਹੀਂ ਚਾਹੀਦੇ। ਕਹਿੰਦੇ ਚਲਦੀ ਦਾ ਨਾਮ ਗੱਡੀ ਕਹਿੰਦੇ ਨੇ ਦਲੇਰਾ ਸਾਰੇ, ਚਲਦੀ ਦਾ ਨਾਮ ਗੱਡੀ ਕਹਿੰਦੇ ਨੇ ਦਲੇਰਾ ਸਾਰੇ, ਪਹੀਆ ਤੇ ਗਵਈਆ ਕਦੇ ਖੜਨੇ ਨਹੀਂ ਚਾਹੀਦੇ, ਪਹੀਆ ਤੇ ਗਵਈਆ ਕਦੇ ਖੜਨੇ ਨਹੀਂ ਚਾਹੀਦੇ, ਪਹੀਆ ਤੇ ਗਵਈਆ ਕਦੇ ਖੜਨੇ ਨਹੀਂ ਚਾਹੀਦੇ, ਪਹੀਆ ਤੇ ਗਵਈਆ ਕਦੇ ਖੜਨੇ ਨਹੀਂ ਚਾਹੀਦੇ। ਮੈਂ ਹੁਣ ਇੱਕ ਛੋਟੀ ਜਿਹੀ ਗੱਲ ਸੁਣਾਉਣ ਲੱਗੀ, ਹੁਣ ਸਾਡੇ ਨਿੱਕੇ ਨਿੱਕੇ ਬੱਚੇ ਨੇ, ਪਰ ਥੋੜਾ ਜਿਹਾ ਮਾਹੌਲ ਬਣਾ ਲਈਏ। ਕਹਿੰਦੇ ਕਈ ਕਲਾਕਾਰ ਤਾਂ ਉਹ ਸਰਪਟ ਭੂਲ ਸਭ ਕਰਦੇ ਨੇ ਤੇ ਬਾਅਦ ਚ ਅੱਧੇ ਇੱਕ ਘੰਟੇ ਬਾਅਦ ਕੁਰਸੀ ਲੱਭਣ ਲੱਗ ਜਾਂਦੇ ਨੇ ਵੀ ਬਹਿ ਜੀ। ਕਹਿੰਦੇ ਸਹੀ ਮਾਇਨੇ ਚ ਜਿਹੜੇ ਗੁਰੂ ਉਸਤਾਦ ਕਹਿੰਦੇ ਨੇ, ਉਹ ਕਹਿੰਦੇ ਕਿ ਵੀ ਹੌਲੀ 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 ਜਿਹੜੀ ਨਿੱਘੀ ਅੱਗ ਤੇ ਦਾਲ ਤੇ ਖੀਰ ਬਣਦੀ ਹੈ ਨਾ ਜੀ, ਉਹਦੇ ਵਰਗਾ ਸਵਾਦ ਕੋਈ ਨਹੀਂ। ਕਹਿੰਦੇ ਜਿਹੜੀ ਤੇਜ਼ ਅੱਗ ਤੇ ਖੀਰ ਬਣਦੀ ਹੈ ਉਹਦੇ 'ਚ ਜ਼ਿਆਦਾ ਅੱਗ ਨਿਕਲ ਜਾਂਦੀ ਹੈ ਜਾਂ ਕਰਮਾਂ ਨਾਲ ਹੀ ਬਚਦੀ ਹੈ, ਤੇ ਫਿਰ ਉਹ ਸਵਾਦ ਉਹਨਾਂ ਖੀਰਾਂ 'ਚ ਤੇ ਉਹਨਾਂ ਦਾਲਾਂ 'ਚ ਨਹੀਂ ਹੁੰਦਾ। ਇਸੇ ਕਰਕੇ ਹੌਲੀ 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 ਜਿਹੜਾ ਕਲਾਕਾਰ, ਇਹ ਮੇਰੇ ਉਸਤਾਦਾਂ ਦਾ ਸਾਡੇ ਵੱਡਿਆਂ ਦਾ ਕਹਿਣਾ ਕਿ ਹੌਲੀ ਹੌਲੀ ਕਦੇ ਵੀ ਸੋਚ ਕੇ ਸਟੇਜ 'ਤੇ ਨਾ ਚੜੋ ਵੀ ਮੈਂ ਆਹ ਕਰਨਾ। ਕਈ ਵਾਰ ਸਰੋਤੇ ਕੁਝ ਹੋਰ ਮੰਗਦੇ ਹੁੰਦੇ, ਵਾਹਿਗੁਰੂ ਅੱਗੇ ਅਰਦਾਸ ਕਰੋ ਕਿ ਸੱਚੇ ਪਾਤਸ਼ਾਹ ਮੈਂ 3 ਘੰਟੇ 4 ਘੰਟੇ ਗਾਉਣਾ, ਬਸ ਮੇਰੇ ਦਿਮਾਗ ਨੂੰ ਸਦਬੁੱਧੀ ਦੇਈ ਚੱਲੀ ਵੀ ਮੈਂ ਸਰੋਤਿਆਂ ਮੁਤਾਬਕ ਉਹਨਾਂ ਦੀ ਖੁਆਇਸ਼ ਹੈ ਦੇਈ। ਕਲਾਕਾਰ ਨੂੰ ਹਮੇਸ਼ਾ ਖਾਲੀ ਚੜ੍ਹਨਾ ਚਾਹੀਦਾ, ਕਿਉਂਕਿ ਹੋ ਸਕਦਾ ਸਰੋਤੇ ਕੁਝ ਹੋਰ ਚਾਹੁੰਦੇ ਹੋਣ ਅਤੇ ਆਪਾਂ ਕੁਝ ਹੋਰ ਲੈ ਕੇ ਆਈਏ। ਬਸ ਇਹੀ ਅਰਦਾਸ ਹੁੰਦੀ ਹੈ ਕਿ ਪਰਮਾਤਮਾ ਸਾਡੀ ਲੱਜ ਤੇਰੇ ਹੱਥ ਹੈ। ਹੁਣ ਮੈਂ ਇੱਕ ਲੱਜ ਦੀ ਗੱਲ ਕਰਨ ਲੱਗੀ, ਜਿਵੇਂ ਹੁਣ ਛੋਟੇ ਛੋਟੇ ਬੱਚੇ ਨੇ, ਜਨਾਬ ਅੱਜ ਤਾਂ ਮੌਸਮ ਠੰਡਾ ਪਿਆ, ਇਹਨਕ ਫੇਰ ਵੀ ਲਾਈ ਬੈਠੇ ਹੋ ਤੁਸੀਂ। ਹੁਣ ਕਾਕਾ ਜੀ ਬੈਠੇ ਨੇ, ਆਪਾਂ ਆਮ ਹੀ ਕੀ ਕਰਦੇ ਘਰਾਂ 'ਚ ਲੜਦੇ ਹਾਂ, ਨਿੱਕੀਆਂ ਨਿੱਕੀਆਂ ਗੱਲਾਂ ਕਰਦੇ ਹਾਂ, ਪਰ ਭੈਣ ਜੀ ਇਹ ਗੱਲ ਨਹੀਂ ਸੋਚਦੇ ਵੀ ਉਹਨਾਂ ਗੱਲਾਂ ਨੂੰ ਸਾਡੇ ਬੱਚੇ ਆ ਜਿਹੜੇ ਆਪਦੇ ਦਿਮਾਗ 'ਚ ਕਿੱਥੋਂ ਤੱਕ ਲੈ ਕੇ ਜਾਂਦੇ ਨੇ। ਹੁਣ ਇਸੇ ਤਰ੍ਹਾਂ 9-10 ਸਾਲ ਦਾ ਬੱਚਾ ਸਕੂਲ ਜਾਇਆ ਕਰੇ ਅਤੇ ਇੱਕ ਦਿਨ ਮਾਸਟਰ ਬੜਾ ਸਿਆਣਾ ਸੀ, ਕਹਿੰਦਾ ਯਾਰ ਕਿਤਾਬਾਂ ਨਾਲ ਰੋਜ਼, ਇਹ ਤਾਂ ਬੜੀ ਸੁਣਨ ਵਾਲੀ ਗੱਲ ਹੈ ਵੀ ਕਿਤਾਬਾਂ ਨਾਲ ਰੋਜ਼ ਜਵਾਕਾਂ ਦਾ ਮੱਥਾ ਮਰਵਾਉਣਾ। ਕਹਿੰਦਾ ਮੈਂ ਵੀ ਵੇਖਾਂ ਵੀ ਮੇਰੇ ਬੱਚਿਆਂ ਨੇ ਮੇਰੀ ਪੜ੍ਹਾਈ ਦਾ ਅਸਰ ਕਿੰਨਾ ਕੁ ਕੀਤਾ। ਅੱਜ ਕਹਿੰਦਾ ਜਨਰਲ ਨੌਲੇਜ ਦੇ ਸਵਾਲ ਪੁੱਛਦਾ, ਕਿਸੇ ਬੱਚੇ ਨੂੰ ਕੋਈ ਸਵਾਲ ਪੁੱਛਿਆ, ਕਿਸੇ ਬੱਚੇ ਨੂੰ ਕੋਈ ਸਵਾਲ ਪੁੱਛਿਆ, ਕਿਸੇ ਬੱਚੇ ਨੂੰ ਕੋਈ ਸਵਾਲ ਪੁੱਛਿਆ, ਅਤੇ ਇੱਕ ਮੇਰੇ ਵਰਗਾ ਠਾ ਲਿਆ। ਕਹਿੰਦਾ ਉੱਠੋ ਪੱਪੂਆ ਖੜਾ ਹੋ। ਹੁਣ ਪੱਪੂ ਖੜਾ ਹੋ ਗਿਆ, ਕਹਿੰਦਾ ਐਂ ਦੱਸ ਵੀ ਬਿਜਲੀ ਕਿੱਥੋਂ ਆਉਂਦੀ ਹੈ। ਕੰਨ ਜਾ ਖੁਰਕ ਕੇ ਕਹਿੰਦਾ ਮਾਸਟਰ ਜੀ ਸਾਡੇ ਨਾਨਕਿਆਂ ਤੋਂ ਆਉਂਦੀ ਹੈ ਜੀ। ਮਾਸਟਰ ਨੂੰ ਚੜਿਆ ਗੁੱਸਾ, ਉਹਨੇ ਪੋਲਿਆ ਜਾਂ ਕੰਨ ਮਰੋੜਿਆ, ਅੱਜ ਕੱਲ੍ਹ ਮਾਸਟਰ ਵੀ ਡਰਦੇ ਨੇ। ਕਹਿੰਦੇ ਤੇਰਾ ਪਾਪਾ ਘਰੇ ਹੋਇਆ? ਕਹਿੰਦਾ ਹਾਂਜੀ। ਕਹਿੰਦਾ ਡਿਊਟੀ 'ਤੇ ਨਹੀਂ ਗਿਆ? ਕਹਿੰਦਾ ਨਾ ਜੀ। ਕਹਿੰਦਾ ਘਰੇ ਬੁਲਾ ਕੇ ਲਿਆ। ਹੁਣ ਮੁੰਡੇ ਨੇ ਜਿਉਂ ਲਾਈ ਦੌੜ ਅਤੇ 25 ਮਿੰਟਾਂ 'ਚ ਵਾਪਸ ਸਕੂਲ 'ਚ ਆਪਦੇ ਪਿਓ ਨੂੰ ਲੈ ਕੇ ਆ ਗਿਆ। ਹੁਣ ਜਦੋਂ ਪਾਪਾ ਆਇਆ ਮਾਸਟਰ ਦੇ ਸਾਹਮਣੇ, ਕਹਿੰਦਾ ਜੀ ਜਨਾਬ ਸਰ ਇੱਥੇ ਕੀ ਭੁੱਲ ਹੋ ਗਈ ਵੀ ਮੈਨੂੰ ਅੱਜ ਆਉਣਾ ਪਿਆ? ਕਹਿੰਦਾ ਮੈਨੂੰ ਪੂਰਾ ਸਾਲ ਹੋ ਗਿਆ ਮੱਥਾ ਮਾਰਦੇ ਨੂੰ, ਅੱਜ ਹੀ ਜਨਰਲ ਨੌਲੇਜ ਦਾ ਸਵਾਲ ਪੁੱਛਿਆ ਸੀ। ਕਹਿੰਦਾ ਤੁਹਾਡੇ ਬੱਚੇ ਨੇ ਗਲਤ ਜਵਾਬ ਦਿੱਤਾ। ਕਹਿੰਦਾ ਜਨਾਬ ਕੀ? ਕਹਿੰਦਾ ਮੈਂ ਇਹਨੂੰ ਪੁੱਛਿਆ ਵੀ ਬਿਜਲੀ ਕਿੱਥੋਂ ਆਉਂਦੀ ਹੈ, ਅਤੇ ਇਹਨੇ ਪਾਗਲ ਨੇ ਜਵਾਬ ਪਤਾ ਕੀ ਦਿੱਤਾ? ਕਹਿੰਦਾ ਜੀ ਮੇਰੇ ਨਾਨਕਿਆਂ ਤੋਂ ਆਉਂਦੀ ਹੈ। ਅਤੇ ਪਿਓ ਨੇ ਪੋਲਾ ਜਾਂ ਕੰਨ ਫੜ ਲਿਆ, ਅੰਦਰੋਂ ਤਾਂ ਜੀ ਨਾ ਕਰੀ। ਕਹਿੰਦਾ ਕਿਉਂ ਹਾਲ ਤੱਕ ਮੂਰਖਾ, ਤੈਨੂੰ ਇਹ ਨਹੀਂ ਪਤਾ ਲੱਗਿਆ ਵੀ ਬਿਜਲੀ ਕਿੱਥੋਂ ਆਉਂਦੀ ਹੈ? ਕਹਿੰਦਾ ਪਾਪਾ ਤੁਸੀਂ ਆਪ ਤਾਂ ਕਹਿੰਦੇ ਹੁੰਦੇ ਹੋ ਜਦੋਂ ਬਿਜਲੀ ਜਾ ਵੜਦੀ ਹੈ ਵੀ ਲੈ ਗਏ ਮੇਰੇ ਸਾਰੇ, ਅਤੇ ਜਦੋਂ ਬਿਜਲੀ ਆ ਜਾਂਦੀ ਹੈ ਤੁਸੀਂ ਕਹਿੰਦੇ ਛੱਡ ਪਿੱਛੇ ਮੇਰੇ ਸਾਰਿਆਂ ਨੇ, ਸ਼ੁਕਰ ਹੈ। ਕਹਿੰਦਾ ਮੈਨੂੰ ਤਾਂ ਇਹ ਲੱਗਦਾ ਸੀ ਵੀ ਜਦੋਂ ਬਿਜਲੀ ਜਾ ਵੜਦੀ ਹੈ ਵੀ ਮੇਰੇ ਮਾਮੇ ਲੈ ਜਾਂਦੇ ਹੈ, ਅਤੇ ਜਦੋਂ ਬਿਜਲੀ ਆ ਜਾਂਦੀ ਹੈ ਵੀ ਮੇਰੇ ਮਾਮੇ ਹੀ ਛੱਡ ਦਿੰਦੇ ਨੇ। ਇਹ ਨਿੱਕੀਆਂ ਨਿੱਕੀਆਂ ਗੱਲਾਂ ਕਹਿੰਦੇ ਜ਼ਿੰਦਗੀ 'ਚ ਕਈ ਵਾਰ ਬੱਚਿਆਂ ਦੇ ਦਿਮਾਗ 'ਚ ਘਰ ਕਰ ਜਾਂਦੀਆਂ ਜਿਹਨਾਂ ਨੂੰ ਆਪਾਂ ਮਾਇਨੇ ਹੀ ਨਹੀਂ ਰੱਖਦੇ। ਇਸੇ ਕਰਕੇ ਹਰ ਗੱਲ ਦੀ ਮਾਇਨਤ ਹੈ, ਹਰ ਗੱਲ ਦਾ ਅਰਥ ਹੈ। ਸੋਚ ਕੇ ਬੋਲੋ, ਸੋਚ ਕੇ ਤੋਲੋ। ਇਹਦੇ ਨਾਲ ਜੀ ਕਹਿੰਦੇ ਜੂਆ ਖੇਡਣ ਵਾਲੀ ਜਿਹਨੂੰ ਆਦਤ ਪੈ ਜਾਂਦੀ ਉਸ ਬੰਦੇ ਦੇ ਲੇਖਾਂ ਵਾਲੀ ਢੇਰੀ ਢਹਿ ਜਾਂਦੀ, ਅਣਖੀ ਬੰਦੇ ਰੱਖ ਕੇ ਜੱਗ ਦੀ ਲਾਜ ਵਿਖਾਉਂਦੇ ਹੈ। ਪੈਸਾ ਪੁੱਤ ਅਤੇ ਪੈੜੀ ਤਿੰਨੇ ਚੀਜ਼ਾਂ ਪੱਪੇ ਦੇ ਨੇ, ਪਰ ਮਿਲਦੀਆਂ ਕਰਮਾਂ ਵਾਲਿਆਂ ਨੂੰ ਇਕੱਠੀਆਂ ਤਿੰਨੇ।
ਕਰਮਾਂ ਵਾਲਿਆਂ ਕੋਲ ਹੁੰਦੀਆਂ ਨੇ। ਪੈਸਾ ਪੁੱਤ ਤੇ ਪੈੜੀ ਕਰਮਾਂ ਨਾਲ ਥਿਆਉਂਦੇ ਹੈ, ਪੈਸਾ ਪੁੱਤ ਤੇ ਪੈੜੀ ਕਰਮਾਂ ਨਾਲ ਥਿਆਉਂਦੇ ਹੈ। ਜੂਆ ਖੇਡਣ ਵਾਲੀ ਜਿਹਨੂੰ ਆਦਤ ਪੈ ਜਾਂਦੀ, ਉਸ ਬੰਦੇ ਦੀ ਉਸ ਵਾਲੀ ਤੇਰੀ ਅਣਖੀ ਬੰਦੇ ਰੱਖ ਕੇ ਜੱਗ ਦੀ ਲਾਤ ਵਖਾਉਂਦੇ। ਪੈਸਾ ਪੁੱਤ ਤੇ ਪੈਰੀ, ਪੈਸਾ ਪੁੱਤ ਤੇ ਪੈਰੀ ਕਰਵਾਣਾ ਥਿਉਂਦੇ, ਪੈਸਾ ਪੁੱਤ ਤੇ ਪੈਰੀ ਕਰਵਾਣਾ ਥਿਉਂਦੇ, ਜਦੋਂ ਮੈਂ ਗਾਵਾਂ ਉਦੋਂ ਤੁਸੀਂ ਸਾਹ ਲੈ ਲਿਆ ਕਰੋ, ਇੱਕ ਬੰਦਾ ਵਜਾ ਲਿਆ ਨਾਲ ਤਾਂ ਆਰਾਮ ਆਉਂਦਾ, ਨਾਲੇ ਲੋਕਾਂ ਨੂੰ ਸਮਝ ਆਉਂਦੀ, ਡਬਲ ਫਾਇਦਾ ਹੁੰਦਾ ਹੈ। ਤੇ ਜਦੋਂ ਮਿਊਜ਼ਿਕ ਆਉਂਦਾ ਉਦੋਂ ਪੂਰਾ ਜ਼ੋਰ ਲਾ ਲਿਆ ਕਰੋ, 1 2 3 4। ਉਸ ਬੰਦੇ ਦੇ ਖਾਵਾਰੀ ਤੇਰੀ ਕਹਿ ਜਾਂਦੀ, ਅਣਖੀ ਬੰਦੇ ਲਾਕੇ ਤੱਕਦੇ ਲਾਜ ਵਿਖਾਉਂਦੇ, ਅਣਖੀ ਬੰਦੇ ਲਾਕੇ ਤੱਕਦੇ ਲਾਜ ਵਿਖਾਉਂਦੇ। ਮੇਲਣ ਨਸ਼ਾ ਪਰ ਰਾਤੀ ਤੇ ਗੁੱਜੇ ਨਾ, ਕਾਹਦਾ ਵੈਦ ਸਿਆਣਾ ਜੋ ਬਿਮਾਰੀ ਗੁੱਜੇ ਨਾ, ਮੈਂ ਕਿਹਾ ਕਾਹਦਾ ਵੈਦ ਸਿਆਣਾ ਜੋ ਬਿਮਾਰੀ ਗੁੱਜੇ ਨਾ। ਪਿੱਤਾ ਵੇ ਯਾਰ ਪੁਰਾਣੇ ਚੇਤੇ ਆਉਂਦੇ ਐ, ਪਿੱਤਾ ਵੇ ਯਾਰ ਪੁਰਾਣੇ ਚੇਤੇ ਆਉਂਦੇ ਐ। ਰੰਗਲੀ ਦੁਨੀਆ ਛੱਡਣ ਨੂੰ ਤਾਂ ਕਰਦਾ ਚਿੱਤ ਨਹੀਂ, ਆਏ ਰੰਗਲੀ ਦੁਨੀਆ ਛੱਡਣ ਨੂੰ ਤਾਂ ਕਰਦਾ ਚਿੱਤ ਨਹੀਂ, ਮੈਂ ਕਿਹਾ ਰੰਗਲੀ ਦੁਨੀਆ ਛੱਡਣ ਨੂੰ ਤਾਂ ਕਰਦਾ ਚਿੱਤ ਨਹੀਂ। ਜੋ ਨਾ ਕਰਦਾ ਹੋਰੀ ਜਦ ਵੇਚੇ ਪਾਉਂਦੇ ਆ, ਜੋ ਨਾ ਕਰਦਾ ਹੋਰੀ ਜਦ ਵੇਚੇ ਪਾਉਂਦੇ ਆ। ਪੈਸਾ ਪੁੱਤ ਦਵਾਰੀ ਕਰਵਾ, ਪੈਸਾ ਪੁੱਤ ਦਵਾਰੀ ਕਰਵਾ, ਕਰਮਾਂ ਨਾਲ ਥਿਉਂਦੇ।
ਜੱਟ ਨੇ ਬਦਰ ਬੜੂ ਸੇਵਾ ਕਰਦੀ ਚੰਗੀ ਗੱਲ ਨਹੀਂ ਕਦ ਬੰਦੇ ਹੋਸ਼ੇ ਦਾ ਕਰਦੀ ਚੰਗੀ ਗੱਲ ਨਹੀਂ ਕਦ ਬੰਦੇ ਹੋਸ਼ੇ ਦਾ ਸਰਦਾਰ ਸਰ ਕਹਿੰਦੇ ਘੋੜੇ ਨੂੰ ਭਾਵੇਂ ਤਿੰਨ ਮਣ ਛੋਲੇ ਚਾਰ ਦੋ ਪਰ ਜਦ ਤੱਕ ਮਾਲਕ ਦਾ ਹੱਥ ਨਹੀਂ ਨਾ ਫਿਰਦਾ ਉਦੋਂ ਤੱਕ ਘੋੜਾ ਫੁਰਦਾ ਹੈ ਉਸੇ ਤਰ੍ਹਾਂ ਬੱਚਾ ਗੁਆਂਢੀ ਭਾਵੇਂ ਘਿਓ ਦਾ ਛੰਨਾ ਰੋਜ਼ ਪਿਆ ਦੇਣ ਪਰ ਲੱਗਦਾ ਨਹੀਂ ਕਹਿੰਦੇ ਮਾਂ ਬਾਪ ਦੀ ਗੋਦੀ ਦੇ ਨਿੱਘ ਦੇ ਵਿੱਚ ਭਾਵੇਂ ਪਾਣੀ ਦਾ ਛੰਨਾ ਬੱਚਾ ਪੀ ਲੇ ਬੱਚਾ ਫੁਰਦਾ ਹੈ ਘੋੜਾ ਫੋੜਾ ਤੇ ਫੋੜਾ ਫਿਣਸੀ ਹੋ ਜੇ ਤੇ ਸਾਡੇ ਸਿਆਣੇ ਕਹਿੰਦੇ ਵੀ ਇਹਨੂੰ ਹੱਥ ਨਾ ਲਾਇਓ ਇਹ ਹੱਥ ਲਾਇਆ ਵੱਧ ਹੈ ਘੋੜਾ ਫੋੜਾ ਬੱਚਾ ਤਿੰਨੇ ਵਧਣ ਪੜੂਸੇ ਤੋਂ ਕਹਿੰਦੇ ਹੈ ਹੱਥ ਹੀ ਕਹਿੰਦੇ ਕਈਆਂ ਨੂੰ ਇਹ ਹੱਥ ਤਾਰ ਦਿੰਦਾ ਤੇ ਕਈਆਂ ਨੂੰ ਇਹ ਹੱਥ ਡੋਬ ਦਿੰਦਾ ਵੱਖੋ ਵੱਖਰੇ ਕਲੈ ਘੋੜਾ ਫੋੜਾ ਬੱਚਾ ਤਿੰਨੇ ਵਧਣ ਪੜੂਸੇ ਤੋਂ ਸਰਦੀ ਚੰਗੀ ਗੱਲ ਨਹੀਂ ਕਦੇ ਬੰਦੇ ਹੋਸ਼ੇ ਤੋਂ ਸਰਦੀ ਚੰਗੀ ਗੱਲ ਨਹੀਂ ਕਦੇ ਬੰਦੇ ਹੋਸ਼ੇ ਤੋਂ ਚੰਗੇ ਬੰਦੇ ਦੁਨੀਆ ਤੇ ਨਾਮ ਕਮਾਉਂਦੇ ਆ ਚੰਗੇ ਬੰਦੇ ਦੁਨੀਆ ਤੇ ਨਾਮ ਕਮਾਉਂਦੇ ਆ ਪੈਸਾ ਪੁੱਤ ਦਬਾਰੀ ਕਰਵਾ ਦਿਓਂਦੇ ਪੈਸਾ ਪੁੱਤ ਦਬਾਰੀ ਕਰਵਾ ਦਿਓਂਦੇ ਕਰਵਾ ਨਾਲ ਦਿਓਂਦੇ ਕਰਵਾ ਨਾਲ ਦਿਓਂਦੇ ਕਰਵਾ ਨਾਲ ਦਿਓਂਦੇ ਚੋਰੀ ਜੂਆ ਤੇ ਕੰਮ ਹੁਸ਼ਿਆਰੀ ਦੇ ਫੁੱਲੋ ਮਿੱਠੀ ਵਾਲਿਆ ਕਰਦਾ ਤੂੰ ਨੇ ਯਾਰੀ ਦੇ ਫੁੱਲੋ ਮਿੱਠੀ ਵਾਲਿਆ ਕਰਦਾ ਤੂੰ ਨੇ ਯਾਰੀ ਦੇ ਦੇਖੇ ਨਾਲ ਸੁਨੱਖੀ ਦਾ ਨਿਆਰੀ ਲਾਉਂਦੇ ਨੇ ਦੇਖੇ ਨਾਲ ਸੁਨੱਖੀ ਦਾ ਨਿਆਰੀ ਲਾਉਂਦੇ ਪੈਸਾ ਪੁੱਤ ਦੁਬੇੜੀ ਕਰਮਾ ਪੈਸਾ ਪੁੱਤ ਦੁਬੇੜੀ ਕਰਮਾ ਕਰਮਾ ਨਾਲ ਦਿਓਂਦੇ ਪੈਸਾ ਪੁੱਤ ਤੇ ਪੈੜੀ ਕਰਮਾ ਨਾਲ ਠਿਆਉਂਦੇ ਆ ਆਹ ਜਿਹੜੀ ਆਵਾਜ਼ ਆਉਂਦੀ ਹੈ ਨਾ ਇਹ ਥੋੜੀ ਜਿਹੀ ਘੱਟ ਕਰਦਾ ਪੈਸਾ ਪੁੱਤ ਤੇ ਪੈੜੀ ਕਰਮਾ ਨਾਲ ਠਿਆਉਂਦੇ ਕਿਸੇ ਸ਼ਾਇਰ ਨੇ ਬਹੁਤ ਵਧੀਆ ਲਿਖਿਆ ਕਿ ਖਾੜੇ ਸੋਹਦੇ ਨਾਲ ਸਜਿੰਦਿਆਂ ਦੇ ਤੇ ਤਲੀਆਂ ਰਲ ਕੇ ਤਾੜੀਆਂ ਵੱਜਦੀਆਂ ਨੇ ਖਾੜੇ ਸੋਹਦੇ ਨਾਲ ਸਜਿੰਦਿਆਂ ਦੇ ਤੇ ਤਲੀਆਂ ਰਲ ਕੇ ਤਾੜੀਆਂ ਵੱਜਦੀਆਂ ਨੇ ਬੁੱਝਦੀ ਪਿਆਸ ਨਾਲ ਰੇਤਲੇ ਟਿੱਬਿਆਂ ਦੀ ਬੁੱਝਦੀ ਪਿਆਸ ਨਾਲ ਰੇਤਲੇ ਟਿੱਬਿਆਂ ਦੀ ਖਾਲੀ ਬੱਦਲੀਆਂ ਜਿਨ੍ਹਾਂ ਤੇ ਵਰਦੀਆਂ ਨੇ ਖਾਰੇ ਸੋਹਦੇ ਨਾਲ ਸਜਿੰਦਿਆਂ ਦੇ ਤੇ ਤਲੀਆਂ ਰਲ ਕੇ ਤਾੜੀਆਂ ਵੱਜਦੀਆਂ ਨੇ ਕਹਿੰਦੇ ਬੁੱਝਦੀ ਪਿਆਸ ਨਾਲ ਰੇਤਲੇ ਟਿੱਬਿਆਂ ਦੀ ਬੁੱਝਦੀ ਪਿਆਸ ਨਾਲ ਰੇਤਲੇ ਟਿੱਬਿਆਂ ਦੀ ਖਾਲੀ ਬੱਦਲੀਆਂ ਜਿਨ੍ਹਾਂ ਤੇ ਵਰਦੀਆਂ ਨੇ ਕਹਿੰਦੇ ਟੌਰ ਸੱਥਾਂ ਦੀ ਮਰਦ ਬਣਾਉਂਦੇ ਨੇ ਟੌਰ ਸੱਥਾਂ ਦੀ ਮਰਦ ਬਣਾਉਂਦੇ ਨੇ ਤੇ ਪਰਦੇ ਘਰਾਂ ਦੇ ਨਾਰੀਆਂ ਕੱਜਦੀਆਂ ਨੇ ਢਲਦੀ ਉਮਰ ਨੂੰ ਇਸ਼ਕ ਵੰਗਾਰ ਵਰਗਾ ਢਲਦੀ ਉਮਰ ਨੂੰ ਇਸ਼ਕ ਵੰਗਾਰ ਵਰਗਾ ਚੜ੍ਹਦੀ ਉਮਰ ਨੂੰ ਯਾਰੀਆਂ ਸਜਦੀਆਂ ਨੇ ਚੜ੍ਹਦੀ ਉਮਰ ਨੂੰ ਯਾਰੀਆਂ ਸਜਦੀਆਂ ਨੇ ਚੜ੍ਹਦੀ ਉਮਰ ਨੂੰ ਯਾਰੀਆਂ ਸਜਦੀਆਂ ਨੇ ਚੜ੍ਹਦੀ ਉਮਰ ਨੂੰ ਯਾਰੀਆਂ ਸਜਦੀਆਂ ਪਰ ਕਹਿੰਦੇ ਕਿਸੇ ਨੂੰ ਆਪਾਂ ਜਦੋਂ ਇੰਨਾ ਕੁ ਪਿਆਰ ਕਰਦੇ ਹਾਂ ਇੰਨਾ ਕੁ ਪਿਆਰ ਕਰਦੇ ਹਾਂ ਕਿ ਅੱਖਾਂ 'ਚ ਸੁਰਮੇ ਨੂੰ ਥਾਂ ਹੀ ਨਾ ਹੋਵੇ ਤੇ ਜਦੋਂ ਹੱਸੀਏ ਤੇ ਹਾਸਿਆਂ ਦੀ ਥਾਂ 'ਤੇ ਕੋਈ ਹੋਰ ਹੱਸੇ ਕਿਉਂ ਸਰਦਾਰ ਸਾਹਿਬ ਗਏ ਜੀ ਕੰਮੋ ਦੁਨੀਆ ਤੋਂ ਨਹੀਂ ਬਹੁਤ ਲੋੜ ਹੈ ਜੀ ਤੁਹਾਡੀ ਸਾਡੇ ਵਰਗੇ ਕਲਾਕਾਰਾਂ ਨੂੰ ਕਹਿੰਦੇ ਅੱਜ ਧੂਮ ਧੜਾਕਾ ਜ਼ਰੂਰ ਹੈ ਵੀ ਜੱਟ ਨੇ ਯੇ ਕਰਤਾ ਜੱਟ ਨੇ ਮੁੱਛ ਰੱਖ ਲਈ ਜੱਟ ਨੇ ਯੋ ਕਰਤਾ ਜੱਟ ਵੱਢ ਦੂ ਜੱਟ ਕੱਢ ਕੇ ਲੈ ਜੂ ਜੱਟ ਯੇ ਕਰ ਦੂ ਜਿਹੜਾ ਕਲਾਕਾਰ ਜਾਂ ਜਿਹੜਾ ਵੀਡੀਓ ਡਾਇਰੈਕਟਰ ਇਹ ਵੀਡੀਓ ਬਣਾਉਂਦਾ ਹੈ ਵੀ ਇੱਕ ਕੁੜੀ ਕਿਸੇ ਮੁੰਡੇ ਨੂੰ ਪਿਆਰ ਕਰਦੀ ਧਿਆਨ ਨਾਲ ਸੁਣਿਓ ਰਾਜੇ ਤੁਸੀਂ ਯੂਥ 'ਚੋਂ ਅਸੀਂ ਤਾਂ ਚਲੋ ਮਚਿਓਰ ਹੋ ਗਏ ਤੁਸੀਂ ਕਿਸੇ ਦੀ ਕੁੜੀ ਚਾਰ ਲਗਾੜੇ ਲੈ ਕੇ ਕੱਢਣ ਜਾਵੜੇ ਬਰਾਤ ਆਈ ਹੋਈ ਹੈ ਘਰੇ ਉੱਥੇ ਤੁਸੀਂ ਮਰਦਾਂ ਵਾਂਗੂ ਤੁਰਦੇ ਹੋ ਕਿਸੇ ਦੀ ਕੁੜੀ ਕੱਢ ਲਿਆ ਤੇ ਉੱਥੇ ਤੁਸੀਂ ਸਮਝਦੇ ਹੋ ਮੈਂ ਮਰਦਾਂ ਵਾਲਾ ਕੰਮ ਕਰਦਾ ਨਾ ਸਹੀ ਮਾਇਨੇ 'ਚ ਨਾ ਮਰਦਾਂ ਵਾਲਾ ਕੰਮ ਕੀਤਾ ਕਹਿੰਦੇ ਕਿਸੇ ਬਾਪ ਦੀ ਇੱਜ਼ਤ ਬਚਾਉਣੀ ਤੇ ਕਿਸੇ ਭਰਾ ਦੀ ਇੱਜ਼ਤ ਬਚਾਉਣੀ ਮਰਦਾਂ ਦਾ ਕੰਮ ਹੈ ਕਹਿੰਦੇ ਕਿਸੇ ਦੀ ਧੀ ਕੱਢ ਕੇ ਉਹਦੀ ਦਾੜੀ 'ਤੇ ਕੈਂਚੀ ਲਾਉਣੀ ਅਤੇ ਮੁੱਛ 'ਤੇ ਕੈਂਚੀ ਲਾਉਣੀ ਇਹ ਮਰਦਾਂ ਦਾ ਕੰਮ ਨਹੀਂ ਇਹ ਨਾ ਮਰਦਾਂ ਦਾ ਕੰਮ ਕੋਈ ਇਹੋ ਜਿਹਾ ਵਾਕਾ
जे कोई अपनी नूं कढ़ण आ जाए फिर की करांगे। मैं इहो जी एक छोटी जी गल सुनाउण लगी हाँ। कहिंदे सतयुग च हुंदा सी टाइम पैंदा सी, हुण कलयुग है, हुण नाल दी नाल इस हथ कर लै ते इस हथ भर लै। हुण भैण जी मैं एक छोटी जी गल सुनाउण लगी, एक छोटा जिहा पिंड है, बहुत वधिया पिंड है। गल सुन के तुसीं आए कहना भी बीबा जी ने कहो जी गल सुना दी, पर जदों गल दे रिजल्ट ते पहुंचोगे गल 100 दी बजाय 150% कौड़ी भी है ते सच्ची भी है। हुण मियां बीबी दा इक जिंदगी च रूल है भी वो आपके बच्चों सरदार साहब बाद सिखाते हैं, पहले दोनों मियां बीबी उठते हैं, उठ के चाह पानी पीते हैं, कल की होया वो बारे गल करते हैं, अज दिन किवें कढ़ना है, कबीलदारी किवें चलानी है वो बारे गल करते हैं, तो शायद आने वाले कल बारे भी थोड़ी बहुत गलबात करते हैं। हुण मियां बीबी उठे जी, घर वाली ने मूँह धोता, भैन जी सीधी रसोई च जा वड़ी, तो हुण घर वाले ने मूँह धोता, परना बन्नया, मारिया दाड़ी ते हत्थ ते कुर्सी ते बहण ही लग्या सी, जदों गुट ते निगाह मारी कहिंदे यार की गल, अज अखबार वाला लेट हो गया, अखबार वाला क्यों नहीं आया, हले इन्नी गल सोच के बैठने ही लगे। थोनों पता भी अपने पिंडा च वे वे घर के वे वे गेट होंगे है, तो अखबार वाला भी फिर सैकल से आता है, हले बैठने ही लगे तो उधरों सैकल से अखबार वाला अखबार सट्ट आ गया। जदों गेट उपर दी अखबार वाले ने अखबार चला के मारिया तो सीधा सरदार साहब के मुँह से बजना से पर हाथ से आ गया। हूँ तय ना खोली, जदों मेन पेज से निगाह गई तहां वालों मूँह कर लिया, कहते वाह ये मालिका, नहीं तो सारी उम्र कुछ नहीं दिता पर जो दिना है तो छप्पड़ पाड़ के दिना है। इन्नी गल कह के जट तो ज्यों लगे उन्हें चुन दुतरू दू लुतरु दू दुतरू दू लुतरु दू दुतरु दू लगड़ दगड़ पई हो गई। घरवाली के कना च जो आवाज पई कहती है साढ़े वेड़े तो दगड़ दगड़ कहती हो जाती है, कि कोई डंगर तो नहीं खुल गए। हूँ उन्हें रसोई चो बहर चाकिया कहती ले ये तो मेरे वाला नची जाता, हूँ खोल भली मच गई भी खाली ढिडी क्यों नची जाता है जी की गल हो गई, अखबार हाथ च है, उन्हें गैस बंद किया जाके नचते की बांह फड़ ली, कहती किवें अज खाली ढिडी नची जाने हो, कहना गल ही नचन वाली है, कहती फिर मैंने नहीं दसना, कहना कमड़िए कहते अखबार पढ़िया करें टैलीविजन देखा करें तो तैनू पता लगे भी दुनिया से की हुई जाता है, कहती चलो मैनू तो है पता नहीं फिर तुसी दस दो, कहता कमड़िए बादल सरकार ने एक स्कीम कढ़ी है, कहती कैड़ी स्कीम, कहना नैनो कार दी, कहती इधर पे स्कीम बादल सरकार ने कढ़ी है तो नची तू जाने, कहना बहुत गूढ़ा वास्ता है कवड़िए, बादल सरकार ने उन्हां लोगों नू नैनो कार देनी है जिन्हां दे पंज जवाक ने। हुण घरवाली ने कौड़ा कसैड़ा जिहा मूँह किया और रसोई वल जांदी जांदी दे पता नहीं की दिमाग च आया मुड़ के आ गया, आके नचदे दी बांह फेर फड़ ली, कहती कवड़ी मैं नहीं कवड़ा तू है, कहना क्यों, कहती अपने पंज नहीं तीन ही ने, कहना रही कवड़ी दी कवड़ी, रही लली दी लली, रही झली दी झली, कहना कवड़िए जेड़ा मोटर पे परिवार बैठा उन्हां चो दो अपने ही ने। हुण घर वाली कुछ ना बोली, चुप शांत और रसोई च चली गई। हुण कहिंदे जदों बंदे नूं फ्री दी चीज़ मिलनी होवे जी बंदा कितें टिकदा, फटाफट तत्ती तत्ती चाह अंदर सिटी परना बन्निया कुर्ता पजामा पाया ते दे के पिंड च गेड़ी, चार घंटिया बाद हुण आवाज मारदा कहिंदा भागवान आ जा। हुण भागवान शांत चुप पोले पोले कदमां दे नाल मेन गेट ते जाके पहला जट दे खब्बे झाकदी है फिर सज्जे झाकदी है, कहिंदा की है, कहिंदी की है, कहिंदा की है की मोटर वाले दो आ गए घर वाले तिन कढ, कहिंदी नेड़े कर कन्न, जदों कन्न नेड़े कीता कहिंदी जिहदे सीगे उह लै गया, जरूरी तो नहीं कहिंदी भी तू ही लोगों के घरे गिणती वधाई जाएगा कोई तेरे घरे भी वधा जाए, कहिंदी इस हथ कर लै ते इस हथ भर लै, कहिंदी जे तैनू नैनो कार चाहीदी सी तां भाई किसे होर नूं भी चाहीदी सी, हर चोर नूं सोच लैना चाहीदा बहुत कौड़ा सच है, कहिंदे जे कोई चोर पिछों दी जांदा है हो सकदा कोई फ्रंट गेट थाणी अपने भी आउंदा होवे, जे कोई चोर मूरले गेट थाणी जांदा है आपदे आप नूं हकार च जांदा है हो सकदा है कोई पिछले गेट थाणी उहदे आउंदा होवे, कहिंदे चोर भावें पैसे दा भावें इज्जत दा, हर चोर नूं सोच लैना चाहीदा है वी हर चोर दे घरे समान है, किसे दे वध है किसे दे घट है, जे इस चोरी तों बचना है पहलां धरती नाल मुढ नूं बफा करनी पैंदी है वफादारी करनी पैंदी है, कहिंदे जे मुढ धरती नाल वफादारी नहीं करता गदारी करता है तां उस दरख्त दे फल टाणियां पत्ते
ਘਰੇ ਨਹੀਂ ਡਿੱਗਦੇ, ਜਾਂ ਤਾਂ ਗੁਆਂਢੀਆਂ ਦੇ ਡਿੱਗਣਗੇ, ਜਾਂ ਗੜੀਆਂ 'ਚ ਉੱਡੇ ਫਿਰਨਗੇ, ਜਾਂ ਫਿਰ ਨਾਲ ਪਿੰਡਾਂ 'ਚ ਅਤੇ ਸ਼ਹਿਰਾਂ 'ਚ ਉੱਡਣਗੇ। ਫਿਰ ਉਸ ਬੰਦੇ ਦਾ ਨਾ ਉਸ ਟਾਹਣੀਆਂ 'ਤੇ ਹੱਕ, ਨਾ ਫਲ 'ਤੇ ਹੱਕ, ਅਤੇ ਨਾ ਪੱਤਿਆਂ 'ਤੇ ਹੱਕ। ਜੇ ਤਿੰਨਾਂ 'ਤੇ ਹੱਕ ਜਿਤਾਉਣਾ ਹੈ, ਪਹਿਲਾਂ ਧਰਤੀ ਨਾਲ ਮੁੱਢ ਨੂੰ ਜੁੜ ਕੇ ਰਹਿਣਾ ਪੈਣਾ, ਨਾ ਧਰਤੀ ਨੂੰ ਕਿਤੇ ਜਾਣ ਦੇਵੇ, ਅਤੇ ਧਰਤੀ 'ਤੇ ਵੀ ਪਕੜ ਐਸੀ ਹੋਣੀ ਚਾਹੀਦੀ ਹੈ ਵੀ ਮੁੱਢ ਨੂੰ ਵੀ ਕਿਤੇ ਜਾਣ ਨਾ ਦੇਵੇ, ਉਹਦੇ ਪਿਆਰ 'ਚ ਅਤੇ ਉਹਦੇ ਇਸ਼ਕ 'ਚ ਐਸਾ ਰਸ ਹੋਣਾ ਚਾਹੀਦਾ। ਸੁਰਮਾ ਕਿਹੜੀਆਂ ਅੱਖਾਂ ਦੇ ਵਿੱਚ ਪਾਵਾਂ ਵੀ ਅੱਖੀਆਂ 'ਚ, ਤੂੰ ਵੱਸਦਾ ਦੰਦਾ ਚਿੱਟਿਆਂ ਨੂੰ ਕਿੱਥੇ ਮੈਂ ਲਗਾਵਾਂ ਵੀ ਹਾਸਿਆਂ 'ਚ, ਤੂੰ ਵੱਸਦਾ ਸੁਰਮਾ ਕਿਹੜੀਆਂ ਅੱਖਾਂ ਦੇ ਵਿੱਚ ਪਾਵਾਂ ਵੀ ਅੱਖੀਆਂ 'ਚ, ਤੂੰ ਵੱਸਦਾ ਪਰਿਵਾਰ ਜੀ ਕੇ ਬਹੁਤ ਸਾਰਾ ਮਾਣ ਤੇ ਸਤਿਕਾਰ। ਸਾਡੇ ਸਾਡੇ ਸਰਪੰਚ ਸਾਹਿਬ ਤਾਰੇ ਵਾਲਾ ਤੋਂ ਉਹਨਾਂ ਦੇ ਨਾਲ ਜਿੰਨੀਆਂ ਵੀ ਸਤਿਕਾਰ ਜੋ ਹੈਸੇ ਆ ਬਿਰਾਜਮਾਨ ਨੇ, ਇੱਕ ਇੱਕ ਹਸਤੀ ਨੂੰ ਅਸੀਂ ਜਿਵਾਇਆ ਕਹਿੰਦੇ ਹਾਂ। ਚਾਹ ਪਿਆਵਾਂ? ਮੇਰੇ ਚ ਜਨਾਨੀ ਹੋ ਕੇ ਇੰਨੀ ਐਨਰਜੀ ਹੁੰਦੀ ਹੈ। One, two, three, four.
ਨਾ ਜਾਵੇ ਰੋਗੇ ਸਮਾਜ ਨਹੀਂ ਹੋ ਕਿਸੇ ਵਸ ਦਾ ਸੁਰਮਾ ਸੁਰਮਾ ਬਹੁਤ ਪਿਆਰੇ ਕਾਕਾ ਜੀ ਨੇ ਬਹੁਤ ਸਾਰਾ ਮਾਨ ਤੇ ਸਤਿਕਾਰ ਦੇ ਕੇ ਕਹਿੰਦੇ ਜੇ ਸਿੱਧਾ ਦਿਲੋਂ ਸ਼ੁਕਰ ਗੁਜ਼ਾਰ ਹੈ ਪਰਮਾਤਮਾ ਤੰਦਰੁਸਤੀਆਂ ਬਖਸ਼ੇ ਤੇ ਜੇਬ 'ਚ ਬਰਕਤਾਂ ਬਖਸ਼ੇ ਜੇਬ ਦੀ ਬਰਕਤ ਵੀ ਉਹੋ ਜਿਹੀ ਹੋਵੇ ਜਿਹੜੀ ਹੱਕ ਹਲਾਲ ਨਾਲ ਕਮਾਈ ਹੋਵੇ ਕਹਿੰਦੇ ਹੱਕ ਹਲਾਲ ਦੀ ਕਮਾਈ ਜੇਬ 'ਚੋਂ ਜੇਬ 'ਚ ਪਾਉਣੀ ਵੀ ਔਖੀ ਹੈ ਅਤੇ ਜੇਬ 'ਚੋਂ ਕੱਢਣੀ ਵੀ ਔਖੀ ਹੈ ਇੰਨਾ ਫਰਕ ਹੈ ਜਿਹੜੀ ਹੱਕ ਦੀ ਕਮਾਈ ਹੈ ਇਹ ਜੇਬ 'ਚੋਂ ਕੱਢਣੀ ਵੀ ਔਖੀ ਹੈ ਬਾਬਾ ਲਾਜ ਸਤਿਕਾਰ ਦਿਨਾਂ ਤੇ ਬਹੁਤ ਸਾਰਾ ਮਾਨ ਤੇ ਸਤਿਕਾਰ ਕਰਦੇ ਨੇ ਜੀ ਐਂ ਜੀ ਪਤਾ ਲੱਗਿਆ ਵੀ ਕੀ ਗੱਲ ਕਰ ਗਏ ਅਸੀਂ ਪਤਾ ਲੱਗਣ ਦਿੰਦੇ ਨਹੀਂ ਅਸੀਂ ਜਮਾਂ ਅਖੀਰ ਤੇ ਦੱਸੋ ਵੀ ਕੀ ਗੱਲ ਕੀਤੀ ਸੀ ਨਾਲ ਆਏ ਜੀ ਕਿ ਇਕੱਲੇ ਆਏ ਉਹ ਛੱਬੀ ਆ ਤਾਂ ਨਹੀਂ ਆਏ ਨਾ ਫਿਰ ਪੰਜ ਪੰਜ ਸੌ ਦੇ ਨੋਟ ਮੈਨੂੰ ਕੱਢ ਕੇ ਦੇ ਜਾਂਦੇ ਜੇ ਲਾਣੇਦਾਰ ਨੀ ਉੱਥੇ ਬੈਠੀ ਹੋਈ ਤੇ ਫਿਰ ਨੀ ਆਥਣੇ ਛੱਡਦੇ ਇੱਕ ਤਾਂ ਊਂ ਟਮਾਟਰ ਵਰਗੇ ਨੇ ਤੇ ਜਮਾਂ ਹੀ ਟਮਾਟਰ ਵਰਗਾ ਕਰ ਦੇਣਗੇ ਵੀ ਮੈਨੂੰ ਕਦੇ ਮਹਿੰਗਾ ਸੂਟ ਨੀ ਲਿਆ ਕੇ ਦਿੱਤਾ ਗਾਉਣ ਵਾਲੀ ਨੂੰ ਕਿਵੇਂ ਪੰਜ ਪੰਜ ਸੌ ਦੇ ਨੋਟ ਕੱਢ ਕੇ ਦਿੰਦਾ ਥੈਂਕ ਯੂ ਸਰਦਾਰ ਸਾਹਿਬ ਇਸੇ ਤਰ੍ਹਾਂ ਤੁਹਾਡੇ ਰਾਜ ਦੁਆਰੇ ਕਾਇਮ ਰਹਿਣ ਕਿਉਂਕਿ ਸਦਾ ਮੰਗਣ ਖੁਸ਼ੀਆਂ ਚੌਕੀਦਾਰ ਗਾਇਕ ਤੇ ਖੁਸਰਾ ਤਿੰਨ ਲੋਕ ਨੇ ਜਿਹੜੇ ਹਮੇਸ਼ਾ ਖੁਸ਼ੀਆਂ ਭਾਲਦੇ ਨੇ ਅਸੀਂ ਤੁਹਾਨੂੰ ਹਸਾਉਣ ਆਉਂਦੇ ਤੁਹਾਨੂੰ ਖੁਸ਼ੀਆਂ ਦੇਣ ਆਉਂਦੇ ਨੇ ਪਰਮਾਤਮਾ ਨੇ ਸਾਨੂੰ ਇੱਕ ਵਿਸ਼ੇਸ਼ ਪਰਸਨ ਬਣਾਇਆ ਜਿਹੜਾ ਤੁਹਾਡੇ ਦੁੱਖਾਂ ਨੂੰ ਵੀ ਟੂੰਹਦਾ ਤੁਹਾਡੀਆਂ ਖੁਸ਼ੀਆਂ ਨੂੰ ਵੀ ਵਧਾਉਂਦਾ ਅਤੇ ਤੁਹਾਡੇ ਸਾਰੇ ਗਿਲੇ ਸ਼ਿਕਵਿਆਂ ਨੂੰ ਵੀ ਦੂਰ ਕਰਦਾ ਕਲਾਕਾਰ ਸਹੀ ਮਾਇਨੇ 'ਚ ਇੱਕ ਜੌਕਰ ਹੁੰਦਾ ਕਹਿੰਦੇ ਜੌਕਰ ਦਾ ਕੰਮ ਕੀ ਹੈ ਕਦੇ ਹਸਾਉਣਾ ਕਦੇ ਰਵਾਉਣਾ ਅਤੇ ਕਦੇ ਜ਼ਿੰਦਗੀ ਦੀਆਂ ਸੱਚਾਈਆਂ ਨਾਲ ਜਾਣੂ ਕਰਵਾਉਣਾ ਹਾਂਜੀ ਸੁਰਮਾ ਸੁਰਮਾ
ਸ਼ਰਮਾ ਕਿਹੜੀਆਂ ਅੱਖਾਂ ਦੇ ਵਿੱਚ ਪਾਵਾਂ ਵੀ ਅੱਖੀਆਂ 'ਚ ਤੂੰ ਵੱਸਦਾ ਦੰਦਾਂ ਚਿੱਟਿਆਂ ਨੂੰ ਕਿੱਥੇ ਮੈਂ ਲਗਾਵਾਂ ਵੀ ਹਾਸਿਆਂ 'ਚ ਤੂੰ ਹੱਸ ਜਦੋਂ ਦੰਦਾਂ ਦੀ ਗੱਲ ਆਉਂਦੀ ਹੈ ਨਾ ਜੀ ਮੈਨੂੰ ਸਰਦਾਰ ਸਾਹਿਬ ਆਪਦੇ ਦੰਦ ਯਾਦ ਆ ਜਾਂਦੇ ਮੈਨੂੰ ਆਪਦੇ ਦੰਦਾਂ ਨਾਲ ਹਮੇਸ਼ਾ ਗਿਲਾ ਰਿਹਾ ਹਮੇਸ਼ਾ ਵੀ ਪਰਮਾਤਮਾ ਨੇ ਚੰਗੀ ਦਾੜੀ ਬਣਾ ਦਿੱਤੀ ਸੀ ਜੇ ਆਹ ਦੋ ਦੰਦ ਥੋੜ੍ਹੇ ਜਿਹੇ ਸੋਹਣੇ ਬਣਾ ਦਿੰਦਾ ਤਾਂ ਕਿਆ ਬਾਤ ਹੋਣੀ ਬੰਦੇ ਦਾ ਇੱਕ ਵਹਿਮ ਕਹਿੰਦੇ ਮੇਰੇ ਵਰਗਾ ਹੋਰ ਕੋਈ ਸੋਹਣਾ ਹੋ ਨਹੀਂ ਹੋ ਸਕਦਾ ਮੇਰੇ ਵਰਗਾ ਹੋਰ ਕੋਈ ਸੋਹਣਾ ਹੋ ਨਹੀਂ ਸਕਦਾ ਹਰ ਬੰਦੇ ਨੂੰ ਸ਼ੀਸ਼ਾ ਵੇਖ ਕੇ ਇਹੋ ਗਰੂਰ ਹੁੰਦਾ ਮੇਰੇ ਵਰਗਾ ਸੋਹਣਾ ਹੋਰ ਕੋਈ ਹੋ ਨਹੀਂ ਸਕਦਾ ਹਰ ਬੰਦੇ ਨੂੰ ਸ਼ੀਸ਼ਾ ਵੇਖ ਕੇ ਇਹੋ ਗਰੂਰ ਹੁੰਦਾ ਕਹਿੰਦੇ ਹੁਣ ਰੱਬ ਵੀ ਮੇਰੇ ਸਾਹਮਣੇ ਨਹੀਂ ਝਾਕ ਸਕਦਾ ਹੁਣ ਰੱਬ ਵੀ ਮੇਰੇ ਸਾਹਮਣੇ ਨਹੀਂ ਝਾਕ ਸਕਦਾ ਹਰ ਪਹਿਲੀ ਬੰਦੇ ਨੂੰ ਇਹੋ ਫਜ਼ੂਰ ਹੁੰਦਾ ਮੇਰੇ ਵਰਗਾ ਸੋਹਣਾ ਹੋਰ ਕੋਈ ਹੋ ਨਹੀਂ ਸਕਦਾ ਹਰ ਬੰਦੇ ਨੂੰ ਸ਼ੀਸ਼ਾ ਵੇਖ ਕੇ ਇਹੋ ਗਰੂਰ ਹੁੰਦਾ ਕਹਿੰਦੇ ਹੁਣ ਰੱਬ ਵੀ ਮੇਰੇ ਸਾਹਮਣੇ ਨਹੀਂ ਝਾਕ ਸਕਦਾ ਹੁਣ ਰੱਬ ਵੀ ਮੇਰੇ ਸਾਹਮਣੇ ਨਹੀਂ ਝਾਕ ਸਕਦਾ ਹਰ ਬੈਲੀ ਬੰਦੇ ਨੂੰ ਇਹੋ ਫਤੂਰ ਹੁੰਦਾ ਕਹਿੰਦੇ ਕਤਲ ਝਗੜਾ ਜਿੱਥੇ ਮਰਜ਼ੀ ਹੋਵੇ ਕਤਲ ਝਗੜਾ ਜਿੱਥੇ ਮਰਜ਼ੀ ਹੋਵੇ ਨਾਲ ਜੱਟ ਦੇ ਮਜ਼ਬੀ ਜ਼ਰੂਰ ਹੁੰਦਾ ਨਾਲ ਜੱਟ ਦੇ ਮਜ਼ਬੀ ਜ਼ਰੂਰ ਹੁੰਦਾ ਨਾਲ ਜੱਟ ਦੇ ਮਜ਼ਬੀ ਜ਼ਰੂਰ ਇਹਨਾਂ ਦੋਨਾਂ ਦਾ ਇੱਕ ਦੂਜੇ ਵਗੈਰ ਸਰਦਾ ਹੀ ਐਂ ਹੈ ਇੱਕ ਹੁਣ ਮੀਆਂ ਬੀਬੀ ਨੇ ਜੀ ਘਰ ਵਾਲਾ ਬੇਚਾਰਾ ਬਾਹਲੇ ਅਖੀਰਲੇ ਦੇ ਸਾਹ ਲੈਣ ਲੱਗ ਗਿਆ ਤੇ ਉਹਨਾਂ ਨੇ ਇੱਕ ਮੁਰਗਾ ਪਾਲਿਆ ਹੋਇਆ ਮੁਰਗੇ ਨੂੰ ਵੀ ਅਫਸੋਸ ਉਹ ਬਾਰੀ 'ਚ ਬੈਠਾ ਤੇ ਝਾਕੀ ਜਾਂਦਾ ਧੌਣ ਕਮਰੇ ਦੇ ਅੰਦਰ ਕੱਢ ਕੇ ਵੀ ਮੇਰੇ ਮਾਲਕ ਨੇ ਮੈਨੂੰ ਪਾਲਿਆ ਅੱਜ ਮੇਰਾ ਮਾਲਕ ਔਖੇ ਸੌਖੇ ਜਿਹੇ ਸਾਹ ਲਈ ਜਾਂਦਾ ਘਰ ਵਾਲੀ ਵੀ ਰੋਈ ਜਾਂਦੀ ਹੈ ਕਦੇ ਸਿਰ ਘੁੱਟਦੀ ਹੈ ਕਦੇ ਮੱਥਾ ਘੁੱਟਦੀ ਹੈ ਕਦੇ ਇੱਥੋਂ ਆਏ ਨੱਪਦੀ ਹੈ ਵੀ ਸਾਹ ਸੌਖਾ ਆ ਜੇ ਔਖੇ ਜਿਹੇ ਸਾਹ ਲੈਂਦਾ ਹੈ ਕਰ ਕਰਕੇ ਤੇ ਜਿਵੇਂ ਜਿਵੇਂ ਮਾਲਕ ਨੂੰ ਸਾਹ ਔਖਾ ਆਉਂਦਾ ਤੇ ਮੁਰਗੇ ਨੂੰ ਵੀ ਸਾਹ ਔਖਾ ਆਉਂਦਾ ਜਾਨਵਰ ਬੜੇ ਵਫਾਦਾਰ ਹੁੰਦੇ ਨੇ ਸੀ ਤੇ ਬਾਰੀ ਵਿੱਚੋਂ ਦੀ ਧੌਣ ਕੱਢ ਕੇ ਮੁਰਗਾ ਐਂ ਝਾਕ ਲੈਂਦਾ ਵੀ ਮੇਰਾ ਮਾਲਕ ਕਿਵੇਂ ਹੈ ਅਤਿਅੰਤ ਪਿਆਰਾ ਅੱਖਾਂ 'ਚ ਹੰਝੂ ਡੁੱਗ ਰਹੇ ਨੇ ਹੁਣ ਘਰ ਵਾਲੀ ਦੇ ਦਿਮਾਗ 'ਚ ਇੱਕ ਗੱਲ ਆਈ ਉਹਨੇ ਮੱਥੇ 'ਤੇ ਹੱਥ ਧਰਿਆ ਕਹਿੰਦੀ ਜੀ ਬਾਹਰੀ ਛਾਤੀ ਜੀ ਜੰਮੀ ਪਈ ਹੈ ਇਹ ਬਲਗਮ ਨਾਲ ਨਾ ਕਹਿੰਦੀ ਜਦੋਂ ਰੇਸ਼ਾ ਇੱਥੇ ਜੰਮ ਜੇ ਸਿਆਣੇ ਕਹਿੰਦੇ ਵੀ ਉਦੋਂ ਵੀ ਸਾਹ ਔਖਾ ਹੁੰਦਾ ਕਹਿੰਦੀ ਤੁਹਾਨੂੰ ਮੁਰਗੇ ਦਾ ਸੂਪ ਨਾ ਬਣਾ ਦਾਂ ਜੀ ਹੁਣ ਮੁਰਗਾ ਸੁਣੀ ਜਾਂਦਾ ਸੀ ਉਹਦੇ ਤਾਂ ਫੱਟ ਕੰਨ 'ਚ ਪਾਈ ਗਈ ਫਟਾਫਟ ਕਰਕੇ ਕਹਿੰਦਾ ਭੈਣ ਜੀ ਪਹਿਲਾਂ ਗੋਲੀ ਗੂੜੀ ਦੇ ਕੇ ਦੇਖ ਲਓ ਕਹਿੰਦੇ ਅੱਜ ਦੀ ਦੁਨੀਆ ਜਿਹੜੀ ਪਹਿਲਾਂ ਵਾਰ ਉਹਨਾਂ 'ਤੇ ਕਰਦੀ ਹੈ ਜਿਹਨਾਂ ਨੂੰ ਚੋਗਾ ਪਾਇਆ ਕਿਉਂਕਿ ਬਾਹਰਲੇ ਤਾਂ ਸੱਟ ਸਹਿੰਦੇ ਹੀ ਬਾਹਰਲੇ ਤਾਂ ਫਿਰ ਇੱਕ ਦੀ ਬਜਾਏ ਦੋਵਾਂ ਦਾ ਜਵਾਬ ਦਿੰਦੇ ਨੇ ਕਹਿੰਦੇ ਮਾਰਦਾ ਕਿਹਨੂੰ ਹੈ ਬੰਦਾ ਜਿਹੜਾ ਆਪਦਾ ਹੋਵੇ ਅਤੇ ਉਹੀ ਭਲੇਖੇ 'ਚ ਮਾਰ ਖਾ ਜਾਂਦੇ ਬਾਹਰਲੇ ਬੰਦੇ ਤੋਂ ਤਾਂ ਕਦੇ ਆਪਾਂ ਭਲੇਖਾ ਖਾਂਦੇ ਹੀ ਨਹੀਂ ਕਿਉਂਕਿ ਬਾਹਰਲੇ ਬੰਦੇ ਦੇ ਮੱਥੇ 'ਤੇ ਅਤੇ ਇੱਥੇ ਲਿਖਿਆ ਹੁੰਦਾ ਵੀ ਇਹ ਦੁਸ਼ਮਣ ਹੈ ਦੁਸ਼ਮਣ ਤੋਂ ਬੰਦਾ ਹਮੇਸ਼ਾ ਬਚ ਜਾਂਦਾ ਕਦੇ ਉਹਦੇ ਸਾਹਮਣੇ ਨਹੀਂ ਆਉਂਦਾ ਕਦੇ ਕਿਸੇ ਫੰਕਸ਼ਨ 'ਚ ਨਹੀਂ ਜਾਂਦਾ ਜਾਂ ਉਹ ਸ਼ਹਿਰ 'ਚ ਨਹੀਂ ਜਾਂਦਾ ਜਿੱਥੇ ਦੁਸ਼ਮਣ ਹੈ ਪਰ ਜਿਹੜੇ ਲਹੂ ਦੇ ਦੁਸ਼ਮਣ ਨੇ ਜਿਹੜੇ ਰਿਸ਼ਤਿਆਂ ਦੇ ਦੁਸ਼ਮਣ ਨੇ ਬੰਦਾ ਉੱਥੋਂ ਭੱਜ ਕੇ ਕਿੱਥੇ ਜਾਂਦਾ ਅਤੇ ਫਿਰ ਸ਼ੁਕਰੀਆ ਮਿਹਰਬਾਨੀ ਮੈਂ ਤਾਂ ਫੱਟ ਦੇਖਦੀ ਸੀ ਵੀ ਆਪਦਿਆਂ ਨੇ ਕਿੱਥੇ ਕਿੱਥੇ ਲਾਏ ਨੇ ਕਿਉਂਕਿ ਸਭ ਤੋਂ ਲੰਮੀ ਤਾੜੀ ਇਹਨਾਂ ਦੀ ਸੀ ਕਹਿੰਦੇ ਤਾੜੀ ਹਮੇਸ਼ਾ ਉਸੇ ਬੰਦੇ ਦੀ ਉੱਚੀ ਹੋਊ ਜਿਹਦੇ ਇੱਥੇ ਅਤੇ ਇੱਥੇ ਜਾ ਕੇ ਗੱਲ ਲੱਗਦੀ ਇਹਦੇ ਨਾਲ ਜੀ ਬਾਕੀ ਗੀਤਾਂ ਦਾ ਦੌਰ ਹੈ ਜਿਵੇਂ ਮੈਂ ਕਹਿ ਰਹੀ ਸੀ ਵੀ ਜਿਹੜਾ ਅੱਜ ਜੱਟ ਦਿਖਾਈ ਜਾਂਦੇ ਆ ਜਾਂ ਤਾਂ ਜਮਾਂ ਹੀ ਮਰਦਾ ਦਿਖਾਈ ਜਾਂਦਾ ਗਰੀਬ ਜੱਟ ਦਿਖਾਈ ਜਾਂਦੇ ਜਾਂ ਫਿਰ ਜੱਟ ਇਹੋ ਜਿਹਾ ਦਿਖਾਈ ਜਾਂਦੇ ਵੀ ਉਹਦੇ ਕੋਲ ਮਹਿਲ ਪਰ ਮਹਿਲ ਵਾਲੇ ਵੀ ਜੱਟ ਹੈਗੇ ਆ ਗਰੀਬ ਵੀ ਜੱਟ ਹੈਗੇ ਆ ਪਰ ਜਿਹੜੇ ਸਾਡੇ ਪੰਜਾਬ ਦੇ 80% ਜੱਟ ਨੇ ਉਹ ਸਿਰਫ ਸੁਪਨੇ ਦੇਖਦੇ ਸੁਪਨੇ ਵੀ ਐਸੇ ਅੱਗੇ ਸਾਡੇ ਬਜ਼ੁਰਗ ਕਹਿ ਦਿੰਦੇ ਹੁੰਦੇ ਸੀ ਵੀ ਟਾਕੀ ਇੱਕ ਦੀ ਥਾਂ 'ਤੇ ਭਾਵੇਂ ਚਾਰ ਲੱਗ ਜੇ ਪਰ ਚੀਜ਼ ਵਿਕਣੀ ਨਹੀਂ ਚਾਹੀਦੀ ਪਰ ਅੱਜ ਦੇ ਮੁੰਡੇ ਕਹਿੰਦੇ ਨੇ ਕਿੱਲਾ ਇੱਕ ਕੀ ਭਾਵੇਂ ਪੰਜ ਵਿਕ ਜਾਣ
ਫੋਰਚੂਨਰ ਗੱਡੀ ਹੋਣੀ ਚਾਹੀਦੀ, ਆਈਫੋਨ ਹੋਣਾ ਚਾਹੀਦਾ, ਬ੍ਰੈਂਡਡ ਸ਼ੂਜ਼ ਹੋਣੇ ਚਾਹੀਦੇ ਨੇ ਤੇ ਬ੍ਰੈਂਡਡ ਜੀਨ ਹੋਣੀ ਚਾਹੀਦੀ ਹੈ। ਚੀਜ਼ ਵਿਕਦੀ ਹੈ ਤਾਂ ਵਿਕਦੀ, ਕਿਉਂਕਿ ਬਾਪੂ ਨੇ ਪੜਾਈ ਹੁੰਦੀ। ਕਹਿੰਦੇ ਜਦੋਂ ਆਪ ਕਮਾ ਕੇ ਵੇਚੋਗੇ ਨਾ ਸਹੀ ਦਰਦ ਦਾ, ਉਦੋਂ ਪਤਾ ਲੱਗਦਾ। ਹੁਣ ਅਸੀਂ ਆਪ ਬਣਾ ਕੇ ਛੋਟੀ ਜੀ ਸੀ, ਅੱਜ ਮੈਨੂੰ ਲੋਕ ਆਏ ਸਮਝਣ ਲੱਗ ਜਾਂਦੇ ਨੇ ਵੀ ਬੀਬਾ ਜੀ 20 ਸਾਲ ਪਹਿਲਾਂ ਸੁਣੇ ਸੀ। 20 ਸਾਲ ਪਹਿਲਾਂ ਸਿਰਫ ਮੈਂ 16-17 ਸਾਲਾਂ ਦੀ ਸੀ, 18 ਸਾਲਾਂ ਦੀ ਸੀ ਜਦੋਂ ਮੈਂ ਸਟਾਰ ਬਣ ਗਈ ਸੀ। ਤੇ ਸਿਆਣੇ ਸਿਆਣੇ ਬਜ਼ੁਰਗ ਇੱਕ ਜਦੋਂ 18 ਸਾਲਾਂ ਦੀ ਕੁੜੀ ਨੂੰ ਬਹਿ ਕੇ ਸੁਣਦੇ ਸੀ ਤੇ ਉਦੋਂ ਮੈਂ ਪਰਮਾਤਮਾ ਦਾ ਸ਼ੁਕਰੀਆ ਅਦਾ ਕਰਦੀ ਸੀ। ਕੱਲ ਵੀ ਮੈਂ ਇੱਕ ਮਹਾਰਾਜ ਦਾ ਬੜਾ ਸ਼ੁਕਰੀਆ ਅਦਾ ਕੀਤਾ। ਮੈਂ ਜਿਨ੍ਹਾਂ ਅਫਸਰਾਂ ਦੀ ਸ਼ਕਲ ਨਹੀਂ ਦੇਖੀ, ਮੈਂ ਕੱਲ ਆਈ ਜੀ ਸਾਹਿਬ ਨੂੰ ਫੋਨ ਕੀਤਾ, ਹਾਲਾਂਕਿ ਮੈਂ ਉਹਨਾਂ ਦੀ ਸ਼ਕਲ ਨਹੀਂ ਵੇਖੀ, ਮੈਂ ਸਿਰਫ ਉਹਨਾਂ ਦਾ ਨਾਂ ਸੁਣਿਆ ਸੀ। ਬਾਬੇ ਦੇ ਦਰ ਤੇ ਖੜੇ ਆ, ਜਦੋਂ ਮੈਂ ਫੋਨ ਲਾਇਆ ਮੈਂ ਦੱਸਿਆ, ਕਿਉਂਕਿ ਅਫਸਰ ਤਾਂ ਅਫਸਰ ਹੀ ਹੈ ਜੀ, ਗੱਦੀ ਤਾਂ ਗੱਦੀ, ਸੀਟ ਤਾਂ ਸੀਟ ਹੀ ਹੈ। ਕਹਿੰਦੇ ਉਹਨੂੰ ਤਾਲੀਮ ਨਾਲ ਬੋਲੋਗੇ ਤਾਂ ਅਫਸਰ ਦਾ ਰੁਤਬਾ ਵੱਧ ਜਾਂਦਾ। ਤੇ ਜਦੋਂ ਮੈਂ ਕਿਹਾ ਜੀ ਆਈ ਜੀ ਸਾਹਿਬ ਮੈਂ ਲੋਕ ਗਾਇਕਾ ਜਸਵਿੰਦਰ ਬਰਾੜ ਬੋਲਦੀ ਹਾਂ, ਮੈਨੂੰ ਥੋੜ੍ਹਾ ਜਿਹਾ ਕੰਮ ਹੈ ਤੁਹਾਡੇ ਤੱਕ। ਕਹਿੰਦੇ ਬੀਬਾ ਜੀ ਫੋਨ ਰੱਖੋ। ਡੇਢ ਮਿੰਟ ਦੇ ਅੰਦਰ ਕੰਮ ਕਰਕੇ ਜਦੋਂ ਮੈਨੂੰ ਵਾਪਸ ਕਾਲ ਆਈ, ਕਹਿੰਦੇ ਬੀਬਾ ਜੀ ਤੁਹਾਡਾ ਕੰਮ ਹੋ ਗਿਆ। ਤੇ ਉਦੋਂ ਮੇਰੇ ਅੱਖਾਂ 'ਚੋਂ ਪਾਣੀ, ਤੇ ਮੈਂ ਮਾਲਕ ਦਾ ਸ਼ੁਕਰੀਆ ਅਦਾ ਕਰਦੀ ਨਾ ਰੱਜੀ ਵੀ ਹੇ ਮਾਲਕਾ, ਥਾਣਾ ਇੱਕ ਐਸੀ ਚੀਜ਼ ਹੈ ਜਿੱਥੇ ਸਿਪਾਹੀ ਮਾਨ ਨੇ, ਤੇ ਅੱਜ ਤੂੰ ਮੈਨੂੰ ਉਹ ਰੁਤਬਾ ਦੇਤਾ ਵੀ ਜਿੱਥੇ ਐਡਾ ਆਫਿਸਰ ਰੈਂਕ ਦੇ ਬੰਦੇ ਨੇ ਮੈਨੂੰ ਇੱਜ਼ਤ ਦਿੱਤੀ ਤੇ ਮੈਨੂੰ ਕਿਹਾ, ਕਹਿੰਦੇ ਬੀਬਾ ਜੀ ਮੈਂ ਤੁਹਾਡਾ ਬਹੁਤ ਤਕੜਾ ਫੈਨ ਹਾਂ। ਫਿਰ ਮੈਂ ਆਪਦੀ ਗਾਇਕੀ ਦੇ ਦੌਰ ਤੇ ਗਈ ਵੀ ਮੈਂ ਕਿਹੜੇ ਕਿਹੜੇ ਗੀਤ ਗਾਏ, ਕਿੱਥੇ ਕਿੱਥੇ ਗਾਏ, ਪਰ ਜਿਹੜਾ ਰੁਤਬਾ ਮੈਨੂੰ ਮਿਲਣਾ ਚਾਹੀਦਾ ਸੀ ਉਹ ਮਿਲਿਆ ਨਹੀਂ। ਅੱਜ ਤੱਕ ਮੈਨੂੰ ਉਹ ਸ਼ਿਕਾਇਤ ਹੈ ਦੂਰਦਰਸ਼ਨ ਤੱਕ, ਗੌਰਮੈਂਟ ਤੱਕ ਤੇ ਮੇਰੇ ਸਰੋਤਿਆਂ ਤੱਕ ਵੀ ਗੁਰਦਾਸ ਮਾਨ ਸਾਹਿਬ ਦਾ ਪਹਿਲੇ ਗੀਤ ਤੋਂ ਲੈ ਕੇ ਹੁਣ ਤੱਕ ਗੀਤ ਸੁਣ ਲਓ, ਕੋਈ ਲੋਕ ਤੱਥ ਨਹੀਂ ਲੱਭਣਾ ਤੁਹਾਨੂੰ। ਆ ਵਿਚਾਲੇ ਜੇ 4-5 ਮਿਲਣਗੇ, ਤੇ ਜਿੱਥੇ ਕੋਈ ਸਿਆਸਤ ਦਾ ਪ੍ਰੋਗਰਾਮ ਹੋਵੇ, ਜਿੱਥੇ ਧਾਰਮਿਕ ਹੋਵੇ, ਭਾਵੇਂ ਗੁਰਦਾਸ ਮਾਨ ਤੱਕ ਗੱਲ ਚਲੀ ਵੀ ਜਾਵੇ, ਆਪਾਂ ਕਿਹੜਾ ਡਰ ਕੇ ਗਏ ਨੇ, ਤੇ ਪਹਿਲਾਂ ਗੁਰਦਾਸ ਮਾਨ ਸਾਹਿਬ ਦਾ ਨਾਂ। ਤੇ ਅਸੀਂ ਵਿੱਚ ਬਿਰਲੇ ਕਲਾਕਾਰ ਬੈਠੇ ਹਾਂ ਜਿਨ੍ਹਾਂ ਨੇ ਕਦੇ ਮਾੜਾ ਨਹੀਂ ਗਾਇਆ, ਪਰ ਪਹਿਲੇ ਨੰਬਰ ਦਾ ਰੈਂਕ ਕਦੇ ਨਹੀਂ ਮਿਲਿਆ। ਫਿਰ ਇੱਥੇ ਆ ਕੇ ਤਕਦੀਰ 'ਤੇ ਆ ਕੇ ਕੰਪਰੋਮਾਈਜ਼ ਕਰਨਾ ਪੈਂਦਾ। ਕਹਿੰਦੇ ਜਿਵੇਂ ਥੈਂਕ ਯੂ ਮਿਹਰਬਾਨੀ, ਕਹਿੰਦੇ ਜਿਵੇਂ ਹੀਰ ਬਾਦਸ਼ਾਹ ਦੀ ਹੋ ਕੇ ਰਹਿ ਗਈ ਸੀ ਤੇ ਸੱਸੀ ਹਾਸ਼ਮ ਦੀ ਹੋ ਕੇ ਰਹਿ ਗਈ ਸੀ ਤੇ ਜੁਗਨੀ ਪਾਕਿਸਤਾਨ ਦੀ, ਛੱਲਾ ਆਪਾਂ ਅੱਜ ਤੱਕ ਸੁਣਦੇ ਰਹੇ ਹਾਂ। ਜਦੋਂ ਛੱਲੇ ਦੀ ਗੱਲ ਆਉਂਦੀ ਹੈ ਤੇ ਨਾਲ ਦੀ ਨਾਲ ਹੀ ਗੁਰਦਾਸ ਮਾਨ ਸਾਹਿਬ ਦਾ ਚਿਹਰਾ ਅੱਖਾਂ ਮੂਹਰੇ ਆ ਜਾਂਦਾ। ਪਰ ਛੱਲੇ ਦੀ ਗੱਲ ਮੈਂ ਇਸ ਗੀਤ ਤੋਂ ਕਹਾਂਗੀ ਕਿ ਇੱਕ ਬੰਦਾ ਵੱਟ ਤੇ ਬਹਿ ਕੇ, ਉਹ ਵੱਟ ਹੈ, ਇੱਕ ਸੁਪਨਾ ਵੇਖਦਾ, ਉਹ ਸੁਪਨਾ ਇੰਨਾ ਸੋਹਣਾ ਸੁਪਨਾ ਹੈ ਜੀ ਵੀ ਜੇ ਕਿਤੇ ਪਰਮਾਤਮਾ ਐਂ ਕਰਦੇ ਐਂ ਕਰਦੇ। ਇਹ ਗੀਤ ਸੁਣਨਾ ਹੈ ਜੀ, ਜੇ ਗੀਤ ਸੁਣ ਕੇ ਤੁਹਾਨੂੰ ਤਾੜੀਆਂ ਤੁਸੀਂ ਮਾਰੀਆਂ ਤਾਂ ਮੈਂ ਕਹੂੰਗੀ ਵੀ ਮੇਰੀ ਮਿਹਨਤ ਕਾਮਯਾਬ ਹੋ ਗਈ। ਜੇ ਤੁਹਾਡੀਆਂ ਤਾੜੀਆਂ ਘੱਟ ਵੱਜੀਆਂ ਫਿਰ ਮੈਂ ਕੋਸ਼ਿਸ਼ ਕਰੂੰਗੀ ਵੀ ਉਸ ਗਾਣੇ ਨੂੰ ਮੈਂ ਟੇਪ 'ਚੋਂ ਕੱਢ ਦੂੰ। ਹੁਣ ਤਾਂ ਗਾਇਆ ਵੀ ਨਹੀਂ, ਪੈਸਾ ਬੇਸ਼ੁਮਾਰ ਹੋਵੇ, ਪੱਗ ਵੱਟ ਯਾਰ ਹੋਵੇ, ਪੱਕਾ ਹਥਿਆਰ ਹੋਵੇ, ਕਹਿੰਦੇ ਨਾਲ ਜੋ ਮਰੇ ਤਿੰਨੇ ਗੱਲਾਂ ਜੱਟ ਦੀਆਂ ਹੋਣ ਪੂਰੀਆਂ ਤਾਂ ਫਿਰ ₹500 ਦੇ ਨੋਟ ਨਾਲੋਂ ਆਹ ਬਹੁਤ ਕੀਮਤੀ ਚੀਜ਼ ਹੈ, ਬਹੁਤ ਕੀਮਤੀ ਹੈ। ਜਿਹੜੀ ਸ਼ਿਕਾਇਤ ਸੀ ਨਾ ਜੀ ਗੁਰਦਾਸ ਮਾਨ ਸਾਹਿਬ ਵਾਲੀ, ਆਹ ਦੇ ਕੇ ਤੁਸੀਂ ਦੂਰ ਕਰਤੀ। ਇਹ ਵੀ ਮੈਂ ਅਖੀਰ 'ਤੇ ਹੀ ਦੱਸੂ ਵੀ ਪਹਿਲਾਂ ਸਾਡੇ 'ਚ ਗੱਲ ਕੀ ਹੋਈ ਸੀ ਅਤੇ ਆਹ ਕੀ ਹੈ, ਇਹ ਵੀ ਮੈਂ ਅਖੀਰ 'ਤੇ ਹੀ ਦੱਸੂ, ਭੁੱਲਿਓ ਨਾ, ਪੁੱਛ ਲਿਓ। ਹਾਂਜੀ ਪੱਕਾ ਹਥਿਆਰ ਹੋਵੇ, ਪੈਸਾ ਬੇਸ਼ੁਮਾਰ ਹੋਵੇ, ਪੈਸਾ ਬੇਸ਼ੁਮਾਰ ਹੋਵੇ, ਪੱਕਾ ਹਥਿਆਰ ਹੋਵੇ, ਪੈਸਾ ਬੇਸ਼ੁਮਾਰ ਹੋਵੇ।
ਕੇ ਤਾਂ ਡਬਲ ਰੋਲ ਹੋ ਗਿਆ ਜੀ। ਸੱਚ ਕਹਿ ਸਕਦਾ ਵੱਡਾ ਮੁੰਡਾ ਬਾਹਰ ਹੋਵੇ ਛੋਟਾ ਥਾਣੇਦਾਰ ਹੋਵੇ ਮੁੰਡਾ ਬਾਹਰ ਹੋਵੇ ਛੋਟਾ ਥਾਣੇਦਾਰ ਹੋਵੇ ਧੀ ਦਾ ਸਤਿਕਾਰ ਹੋਵੇ ਸਹੁਰਿਆਂ ਕਰੇ ਤਿੰਨੀ ਬੱਚੇ ਹੋਣ ਦੋ ਮੁੰਡੇ ਹੋਣ ਤੇ ਇੱਕ ਕੁੜੀ ਹੋਵੇ ਵੱਡਾ ਬਾਹਰ ਹੋਵੇ ਛੋਟਾ ਥਾਣੇਦਾਰ ਹੋਵੇ ਤੇ ਜਿਹੜੀ ਧੀ ਰੱਬ ਨੇ ਦਿੱਤੀ ਉਹਦਾ ਸਹੁਰਿਆਂ ਕਰੇ ਸਤਿਕਾਰ ਹੋਵੇ ਤਿੰਨੇ ਗੱਲਾਂ ਦੱਸ ਦੀਆਂ ਹੋਣ ਪੂਰੀਆਂ ਤਾਂ ਫਿਰ ਜੱਟ ਨਾ ਹਰੇ ਮੁੱਲਦੀ ਤੇ ਭੱਜ ਕੇ ਇਹਨਾਂ ਲਿਆਂਦੀ ਹੋਈ ਕਹਿੰਦਾ ਸਿਹਰਿਆਂ ਨਾਲ ਵਿਆਹੀ ਹੋਵੇ 500 ਬੰਦਾ ਵਧੀਆ ਸਤਿਕਾਰ ਵਾਲੇ ਘਰ ਦੀ ਜੀਵਨ ਸਾਥਣ ਵਿਆਹ ਕੇ ਲਿਆਂਦੀ ਹੋਵੇ ਸਿਹਰੇ ਦੀ ਵਿਆਹੀ ਹੋਵੇ ਘਰ ਦੀ ਬਣਾਈ ਹੋਵੇ ਨਾਲ ਨਾਲ ਆਈ ਹੋਵੇ ਤਾਂ ਸ਼ੁਰੂ ਹੋਣਾ ਜੀ ਹਲੇ ਨੀ ਛਾਲ ਦੀ ਮਾਰਨੀ ਕਹਿੰਦੇ ਸਿਹਰੇ ਦੀ ਵਿਆਹੀ ਹੋਵੇ ਘਰ ਦੀ ਬਣਾਈ ਹੋਵੇ ਨਾਤ ਨਾਲ ਵਾਹੀ ਹੋਵੇ ਉੱਠਦੇ ਦਲੇ ਤਿੰਨੇ ਗੱਲਾਂ ਜੱਟ ਦੀਆਂ ਹੋਣ ਪੂਰੀਆਂ ਤਾਂ ਫਿਰ ਜੱਟ ਕੇ ਫਰੇ ਵੱਡਾ ਮੁੰਡਾ ਬਾਹਰ ਹੋਵੇ ਛੋਟਾ ਥਾਣੇਦਾਰ ਹੋਵੇ ਧੀ ਦਾ ਸਤਿਕਾਰ ਹੋਵੇ ਸਹੁਰਿਆਂ ਕਰੇ ਤਿੰਨੇ ਗੱਲਾਂ ਜੱਟ ਦੀਆਂ ਹੋਣ ਪੂਰੀਆਂ ਤਾਂ ਫਿਰ ਜੱਟ ਨਾ ਹਰੇ ਤਿੰਨੇ ਗੱਲਾਂ ਜੱਟ ਦੀਆਂ ਹੋਣ ਪੂਰੀਆਂ ਤਾਂ ਫਿਰ ਜੱਟ ਨਾ ਮਰੇ ਜਿਹੜਾ ਸਭ ਤੋਂ ਵਧੀਆ ਸੁਖਨਾ ਜੱਟ ਦਾ ਕਹਿੰਦਾ ਮਾਂ ਬਾਪ ਜਿਉਂਦੇ ਹੋਣ ਵਿਹੜੇ ਮੰਜੀ ਡਾਉਂਦੇ ਹੋਣ ਮਾਂ ਬਾਪ ਜਿਉਂਦੇ ਹੋਣ ਵਿਹੜੇ ਮੰਜੀ ਡਾਉਂਦੇ ਹੋਣ ਪੋਤਰੇ ਖੜਾਉਂਦੇ ਹੋਣ ਬੈਠ ਕੇ ਘਰੇ ਤਿੰਨੇ ਗੱਲਾਂ ਜੱਟ ਦੀਆਂ ਹੋਣ ਪੂਰੀਆਂ ਤਾਂ ਫਿਰ ਜੱਟ ਕੇ ਹਰੇ ਤਿੰਨੇ ਗੱਲਾਂ ਜੱਟ ਦੀਆਂ ਹੋਣ ਪੂਰੀਆਂ ਤਾਂ ਫਿਰ ਜੱਟ ਕੇ ਹਰੇ ਸਾਡੇ ਵੀਰ ਜੀ ਥੈਂਕ ਯੂ ਸਰਦਾਰ ਸਾਹਿਬ ਨਾਂ ਨੀ ਦੱਸ ਕੇ ਜਾਣਾ ਜੀ ਠੀਕ ਹੈ ਬਿਲਕੁਲ ਜੀ ਬਿਲਕੁਲ ਕਹਿੰਦੇ ਨਾਂ ਵਾਹਿਗੁਰੂ ਦਾ 1100 ਰੁਪਏ ਸਾਡੀ ਛੋਟੀ ਜੀ ਬਾਈ ਦੀ ਦਾ ਮਾਣ ਤੇ ਸਤਿਕਾਰ ਕਰਦੇ ਨੇ ਜੀ ਸਰਦਾਰ ਕੁਲਦੀਪ ਸਿੰਘ ਢਿੱਲੋਂ ਸਾਹਿਬ ਬਹੁਤ ਸਾਰਾ ਮਾਣ ਤੇ ਸਤਿਕਾਰ ਕਰਦੇ ਨੇ ਜੀ ਸ਼ੇਰ ਫਤਿਹਵੀਰ ਸਿੰਘ ਕਿੰਨਾ ਸੋਹਣਾ ਨਾਂ ਹੈ ਜੀ ਬਹੁਤ ਸਾਰਾ ਮਾਣ ਤੇ ਸਤਿਕਾਰ ਕਰਦੇ ਨੇ ਜੀ ਅਸੀਂ ਉਹਨਾਂ ਦੇ ਵਿਤਾਏ ਦਿਲੋਂ ਸ਼ੁਕਰਗੁਜ਼ਾਰ ਹਾਂ ਉਹਨਾਂ ਦੀ ਦੋ ਫਰਮਾਇਸ਼ਾਂ ਨੇ ਜੀ ਜਿਉਂਦੇ ਰਹਿਣ ਸਤਿ ਸ਼੍ਰੀ ਅਕਾਲ ਜੀ
ਜਨ ਖੁਸਰੇ ਦੀ ਚੜ੍ਹਦੀ ਨੂੰ ਅਸੀਂ ਤਹਿ ਦਿਲੋਂ ਸ਼ੁਕਰ ਗੁਜ਼ਾਰਾਂ ਜੀ ਦੋਨੇ ਫਰਮਾਇਸ਼ਾਂ ਤੁਹਾਡੇ ਰੂਬਰੂ ਲੈ ਕੇ ਹਾਜ਼ਰਾਂ ਜੀ ਸਾਡੇ ਨਿਰਮਲ ਸਿੰਘ ਜੈਲਦਾਰ ਸਾਹਿਬ ਬਹੁਤ ਸਾਰਾ ਮਾਣ ਤੇ ਸਤਿਕਾਰ ਕਰਦੇ ਨੇ ਜੀ ਪਹਿਲਾਂ ਵੀ ਬਹੁਤ ਸਾਰਾ ਮਾਣ ਸਤਿਕਾਰ ਕੀਤਾ ਜੀ ਜੋੜ ਕੇ 2100 ਰੁਪਇਆ ਹੋ ਗਿਆ ਜੀ ਪਰ ਨਾਂ ਨਹੀਂ ਦੱਸ ਕੇ ਗਏ ਤਹਿ ਦਿਲੋਂ ਸ਼ੁਕਰ ਗੁਜ਼ਾਰ ਆ ਰਵਾਉਣਾ ਕਿਸੇ ਨੂੰ ਜੀ ਚਲੋ ਜੀ ਗੱਲਾਂ ਪਿਆਰ ਦੀਆਂ ਸਾਡੇ ਨਾਲ ਕੀਤੀਆਂ ਸੀ ਸਾਡੇ ਵੀਰ ਜੀ ਜਨ ਖੁਸਰੇ ਦੀ ਚੜ੍ਹਦੇ ਨੇ ਸਹੀ ਮਾਇਨੇ ਚ ਜੇ ਮੈਂ ਸ਼ੁਰੂਆਤ ਵੀ ਮੰਨਾਂ ਤੇ ਚਾਰ ਪੈਸੇ ਆਉਣ ਦੀ ਗੱਲ ਵੀ ਮੰਨਾਂ ਸਾਡੇ ਮੋਗੇ ਦੇ ਬਹੁਤ ਪਿਆਰੇ ਜੇ ਕਲਾਕਾਰ ਜਾਗਰਣ ਦੇ ਮਹਾਰਾਜਾ ਜੀ ਜਦੋਂ ਮੈਂ ਆਪਣੀ ਸਟੱਡੀ ਕਰਦੀ ਸੀ ਤੇ ਮੈਨੂੰ ਵੀ ਨਾਲ ਲੈ ਕੇ ਜਾਂਦੇ ਸੀ ਤੇ ਧੀਆਂ ਵਰਗਾ ਤੇ ਭੈਣਾਂ ਵਰਗਾ ਸਤਿਕਾਰ ਹਮੇਸ਼ਾ ਦਿੱਤਾ ਤੇ ਹਮੇਸ਼ਾ ਇੰਨਾ ਹੀ ਸਤਿਕਾਰ ਦਿਓ ਜੀ ਪਰਮਾਤਮਾ ਤੁਹਾਨੂੰ ਲੰਮੀਆਂ ਉਮਰਾਂ ਬਖਸ਼ੇ ਕਿਉਂਕਿ ਜਦੋਂ ਲੰਮੀਆਂ ਉਮਰਾਂ ਤੁਹਾਡੀਆਂ ਹੋਣਗੀਆਂ ਤੇ ਸਾਨੂੰ ਆਸ਼ੀਰਵਾਦ ਤਾਂ ਹੀ ਤੁਸੀਂ ਦੇਣਾ ਪੂਰਾ ਪਰਿਵਾਰ ਮੈਨੂੰ ਬਹੁਤ ਸਾਰਾ ਮਾਣ ਤੇ ਸਤਿਕਾਰ ਬਖਸ਼ਦਾ ਸੀ ਜੀ ਇਹਦੇ ਨਾਲ ਜੀ ਬਾਕੀ ਗੀਤਾਂ ਦਾ ਦੌਰ ਹੈ ਕਹਿੰਦੇ ਹੀਰ ਵਾਰਿਸ਼ਾ ਜਿਹੜੀ ਮੈਂ ਗੱਲ ਕਰ ਰਹੀ ਸੀ ਕਿੱਧਰ ਗਏ ਜੀ ਸਾਡੇ ਬਾਬਾ ਜੀ ਬਾਬਾ ਜੀ ਹੁਣ ਨੱਚਣਾ ਆਪਾਂ ਤੇ ਸੱਸੀ ਹਾਸ਼ਮ ਦੀ ਕਿਤੇ ਟੱਕਰੇ ਜੇ ਕੱਲਾ ਦੋਨੋਂ ਤਿੰਨ ਗੀਤ ਲੈ ਕੇ ਜੀ ਜਨ ਖੁਸਰੇ ਦੀ ਚੜ੍ਹਦੀ ਮੈਂ ਸਾਰੇ ਗੀਤ ਲੈ ਕੇ ਤੁਹਾਡੇ ਨੂੰ ਪ੍ਰਬੰਧਕ ਕਮੇਟੀ ਵੱਲੋਂ 1100 ਰੁਪਏ ਸਾਡੀ ਛੋਟੀ ਜਿਹੀ ਪਾਰਟੀ ਦਾ ਮਾਣ ਹੈ ਅਸੀਂ ਤਹਿ ਦਿਲੋਂ ਸ਼ੁਕਰ ਗੁਜ਼ਾਰ ਹਾਂ ਹੀਰ ਵਾਰਿਸ਼ਾ ਦੀ ਸੱਸੀ ਹਾਸ਼ਮ ਦੀ ਤੇ ਜੁਗਨੀ ਪਾਕਿਸਤਾਨ ਦੀ ਪਰ ਜਦੋਂ ਛੱਲੇ ਦੀ ਗੱਲ ਆਉਂਦੀ ਹੈ ਤਾਂ ਛੱਲਾ ਗੁਰਦਾਸ ਮਾਨ ਸਾਹਿਬ ਦਾ ਨਾਲ ਦੀ ਨਾਲ ਹੀ ਗੁਰਦਾਸ ਮਾਨ ਸਾਹਿਬ ਦਾ ਚਿਹਰਾ ਅੱਖਾਂ ਮੂਹਰੇ ਆ ਜਾਂਦਾ ਜਦੋਂ ਆਪਾਂ ਛੱਲਾ ਵੇਖਦੇ ਹਾਂ ਆਪਾਂ ਨੂੰ ਐਂ ਲੱਗਦਾ ਵੀ ਉਂਗਲੀ 'ਚ ਪਾਇਆ ਛੱਲਾ ਜਾਂ ਚੀਚੀ 'ਚ ਪਾਇਆ ਛੱਲਾ ਜਾਂ ਮੁੰਡੇ ਨੇ ਕੁੜੀ ਨੂੰ ਛੱਲਾ ਦੇਤਾ ਜਾਂ ਕੁੜੀ ਨੇ ਮੁੰਡੇ ਨੂੰ ਛੱਲਾ ਦੇਤਾ ਛੱਲੇ ਦੀ ਹੋਂਦ ਬਸ ਇੰਨੀ ਨਾ ਸਹੀ ਮਾਇਨੇ 'ਚ ਪਤਾ ਨਹੀਂ 40 ਵਰ੍ਹਿਆਂ ਤੋਂ 45 ਵਰ੍ਹਿਆਂ ਤੋਂ ਆਪਾਂ ਇਹ ਛੱਲਾ ਸੁਣਦੇ ਆ ਰਹੇ ਹਾਂ ਪਰ ਛੱਲੇ ਦਾ ਅਸਲੀ ਮੀਨਿੰਗ ਵਿਰਲੇ ਲੋਕਾਂ ਨੂੰ ਪਤਾ ਕਹਿੰਦੇ ਨਾ ਛੱਲਾ ਸੋਨੇ ਦਾ ਨਾ ਚਾਂਦੀ ਦਾ ਨਾ ਪਿੱਤਲ ਦਾ ਨਾ ਲੋਹੇ ਦਾ ਸਹੀ ਮਾਇਨੇ 'ਚ ਛੱਲਾ ਸਰਦਾਰ ਸਾਹਿਬ ਇੱਕ ਬਾਪ ਦਾ ਦਰਦ ਹੈ ਜੀ ਪਾਕਿਸਤਾਨ ਤੋਂ ਜਦੋਂ ਪਾਕਿਸਤਾਨ ਹਿੰਦੁਸਤਾਨ ਦੀ ਵੰਡ ਹੋਈ ਸੀ ਉਦੋਂ ਪਹਿਲਾਂ ਦੀ ਗੱਲ ਹੈ ਉਦੋਂ ਰਾਵੀ ਬਿਆਸ ਤੋਂ ਜਿਹੜਾ ਦਰਿਆ ਨਿਕਲਦਾ ਹਰੀ ਕੇ ਪੱਤਣ ਉੱਥੇ ਆ ਕੇ ਮੀਆਂ ਬੀਬੀ ਸੀ ਪਾਕਿਸਤਾਨ 'ਚੋਂ ਮੁਸਲਿਮ ਮੀਆਂ ਬੀਬੀ ਸੀ ਬੁੱਢੇ ਹੋ ਚੁੱਕੇ ਸੀ ਉਹਨਾਂ ਦਾ ਬੇਟਾ ਸੀ ਛੱਲਾ ਕਹਿੰਦੇ ਇੱਕ ਦਿਨ ਕੀ ਹੋਇਆ ਇਸੇ ਤਰ੍ਹਾਂ ਅੱਤ ਦੀ ਗਰਮੀ ਤੇ ਕੋਈ ਫਕੀਰ ਲੋਕ ਆ ਗਏ ਛੱਲੇ ਦੀ ਪੈਦਾਇਸ਼ ਕਿੱਥੋਂ ਹੋਈ ਤੇ ਫਕੀਰ ਲੋਕ ਨੇ ਜੱਲੇ ਮਲਾਹ ਦਾ ਗੇਟ ਖੜਕਾਇਆ ਕਹਿੰਦੇ ਜੀ ਕੁਝ ਖਾਣ ਨੂੰ ਹੈ ਕਹਿੰਦਾ ਜੀ ਗਰੀਬ ਬੰਦੇ ਆ ਰੁੱਖੀ ਸੁੱਖੀ ਰੋਟੀ ਹੈ ਕਹਿੰਦੇ ਜਿਹੜੀ ਪਿਆਰ ਨਾਲ ਛਕਾਈ ਜਾਵੇ ਉਹ ਤਾਂ 7 ਪਕਵਾਨਾਂ ਤੋਂ ਵੱਧ ਹੈ ਹੁਣ ਫਕੀਰ ਸਾਈਂ ਨੇ ਜਦੋਂ ਬਹਿ ਕੇ ਭੋਜਨ ਛਕਿਆ ਪਿਆਰ ਤੇ ਸਤਿਕਾਰ ਨਾਲ ਤੇ ਜਾਂਦੇ ਹੋਏ ਕਹਿੰਦੇ ਜੱਲਿਆ ਦੱਸ ਕੀ ਮੰਗਦਾ ਹੁਣ ਦੋਨੇ ਮੀਆਂ ਬੀਬੀ 60-60, 65-65 ਸਾਲਾਂ ਦੇ ਹੋ ਚੁੱਕੇ ਸੀ ਕਹਿੰਦੇ ਜੀ ਹੁਣ ਤਾਂ ਬੁੱਢੇ ਹੋ ਚੁੱਕੇ ਆ ਹੁਣ ਕੀ ਮੰਗਣਾ ਸਾਰੀ ਉਮਰ ਅੱਲਾ ਤਾਲਾ ਤੋਂ ਔਲਾਦ ਮੰਗਦੇ ਰਹੇ ਤੇ ਉਹ ਤਾਂ ਪਰਮਾਤਮਾ ਨੇ ਦਿੱਤੀ ਨਹੀਂ ਹੁਣ ਤਾਂ ਸੌਖੇ ਸਾਹ ਨਿਕਲ ਜਾਣ ਤੇ 2 ਟਾਈਮ ਦੀ ਰੋਟੀ ਮਿਲ ਜੇ ਇੰਨਾ ਹੀ ਬਹੁਤ ਹੈ ਪਰ ਕਹਿੰਦੇ ਫਕੀਰਾਂ ਤੇ ਸਾਧੂਆਂ ਦੇ ਬੋਲ ਕਦੇ ਬੇਅਰਥੇ ਨਹੀਂ ਜਾਂਦੇ ਕਹਿੰਦੇ ਜੱਲਿਆ ਤੂੰ ਵੀ ਕੀ ਯਾਦ ਰੱਖੇਗਾ ਆਉਂਦੇ ਵਰੇ ਨੂੰ ਮੈਂ ਫੇਰਾ ਪਾਊਂਗਾ ਤੇ ਤੇਰੀ ਗੋਦੀ 'ਚ ਲਾਲ ਦੇਖ ਕੇ ਜਾਊਂਗਾ ਉਹੀ ਗੱਲ ਜੀ ਫਕੀਰਾਂ ਦੇ ਬੋਲ ਹੋਏ ਤੇ ਆਉਂਦੇ ਸਾਲ ਨੂੰ ਜੱਲੇ ਮਲਾਹ ਦੇ ਘਰੇ ਇੱਕ ਬੱਚੇ ਨੇ ਜਨਮ ਲਿਆ ਜਦੋਂ ਬੱਚੇ ਨੇ ਜਨਮ ਲਿਆ ਤੇ ਹੁਣ ਜੱਲੇ ਮਲਾਹ ਦੀ ਘਰ ਵਾਲੀ ਪੁੱਛਦੀ ਹੈ ਹਨੇਰੇ 'ਚ ਚਾਨਣ ਹੋਇਆ ਕਹਿੰਦੀ ਇਹਦਾ ਆਪਾਂ ਨਾਂ ਕੀ ਰੱਖੀਏ ਕਹਿੰਦਾ ਕਾਂਵੜੀਏ ਸਾਰੀ ਉਮਰ ਛੱਲਾ ਨਾਲ ਖੇਡਦੇ ਰਹੇ ਹਾਂ ਤੇ ਹੁਣ ਇਹਦਾ ਨਾਂ ਪੁੱਛਦੀ ਹੈ ਚੱਲ ਛੱਲਾ ਹੀ ਰੱਖ ਦਿੰਦੇ ਉੱਥੋਂ ਉਹਦਾ ਨਾਂ ਛੱਲਾ ਪਿਆ ਛੱਲਾ ਜਦੋਂ 4 ਵਰ੍ਹਿਆਂ ਦਾ ਹੋਇਆ ਤੇ ਮਾਂ ਦਾ ਸਾਇਆ ਸਿਰ ਤੋਂ ਉੱਠ ਗਿਆ ਇੱਕ ਬੁਢਾਪੇ ਦਾ ਦੌਰ 75 ਸਾਲਾਂ ਦੀ 80 ਸਾਲਾਂ ਦੀ ਉਮਰ ਹੋ ਗਈ ਇੱਕ ਜੀਵਨ ਸਾਥੀ ਚਲਿਆ ਗਿਆ ਜੀਵਨ ਸਾਥੀ ਵੀ ਉਦੋਂ ਗਿਆ ਜਦੋਂ ਇੱਕ ਛੋਟਾ ਜਿਹਾ ਬੋਟ ਝੋਲੀ 'ਚ ਪਾ ਗਿਆ ਹੁਣ ਫਸਿਆ ਫਸਾਇਆ ਮਲਾਹ ਜੱਲਾ ਮਲਾਹ ਸੋਚਦਾ ਵੀ ਹੁਣ ਕੀ ਕਰਾਂ ਸਾਰੇ ਜ਼ਖਮਾਂ ਨੂੰ ਅੰਦਰ ਲੁਕੋ ਕੇ ਹੁਣ ਉਹਨੇ ਛੱਲਾ 12 ਵਰ੍ਹਿਆਂ ਦਾ ਕਰ ਲਿਆ ਜਦੋਂ 12 ਵਰ੍ਹਿਆਂ ਦਾ ਛੱਲਾ ਹੋਇਆ ਤਾਂ ਇੱਕ ਦਿਨ ਅੱਤ ਦੀ ਗਰਮੀ 'ਚ ਜੱਲੇ ਮਲਾਹ ਨੂੰ ਸਰਦਾਰ ਸਾਹਿਬ ਇੰਨਾ ਬੁਖਾਰ ਹੋਇਆ ਇੰਨਾ ਹੋਇਆ ਕਾਂਬੇ ਦਾ ਕਿ ਸਵਾਰੀਆਂ ਉਹਨੂੰ ਕਹਿਣ ਉੱਠ ਸਾਨੂੰ ਛੱਡ ਕੇ ਆ ਪਰਲੇ ਪੱਤਣ ਤੇ ਜੱਲਾ ਮਲਾਹ ਹੱਥ ਜੋੜਦੇ ਵੀ ਭੈਣ ਜੀ ਮੇਰੀ ਸਿਹਤ ਮੇਰੇ ਵੱਲ ਨਹੀਂ ਅੱਜ ਮੈਂ ਨਹੀਂ ਜਾ ਸਕਦਾ ਪਰ ਸਵਾਰੀਆਂ ਨੂੰ ਯਕੀਨ ਸੀ ਉਹ ਮਲਾਹ ਨੂੰ ਵਾਰ ਵਾਰ ਮਜਬੂਰ ਕਰਨ ਜਦੋਂ 12 ਸਾਲ ਦੇ ਗੱਭਰੂ ਪੁੱਤ ਨੇ ਵੇਖਿਆ ਵੀ ਮੇਰੇ ਪਿਓ ਤੋਂ ਜਾਇਆ ਨਹੀਂ ਜਾਂਦਾ ਉਹ ਆਪਦੇ ਪਿਓ ਨਾਲ ਲੜਾਈ ਕਰਕੇ ਬੇੜੀ ਪੂਰ ਲਈ ਹੁਣ ਪੁੱਤਰ ਨੇ ਪਿਓ ਨਾਲ ਲੜ ਕੇ ਬੇੜੀ ਤਾਂ ਪੂਰ ਲਈ ਪਰ ਬਿਮਾਰ ਪਿਓ ਦਾ ਕਾਲਜਾ ਨਾਲ ਹੀ ਲੈ ਗਏ ਹੁਣ ਕਿਨਾਰੇ ਤੇ ਖੜ ਗਿਆ ਪਤਾ ਨਹੀਂ ਕਿੰਨੇ ਕਿ ਦਿਨ ਲੰਘੇ ਕਿੰਨੀਆਂ ਕੁ ਰਾਤਾਂ ਲੰਘੀਆਂ ਭੁੱਖਾ ਪਿਆਸਾ ਨਾ ਨਹਾਤਾ ਨਾ ਧੋਤਾ ਨਾ ਪਾਣੀ ਨਾ ਰੋਟੀ ਕੁਝ ਨਹੀਂ
ਤੇ ਹੁਣ ਕੋਈ ਸਿਆਣਾ ਬੰਦਾ ਆਇਆ ਕਹਿੰਦਾ ਜੱਲਿਆ ਇੱਥੇ ਖੜਾ ਕੀ ਕਰਦਾ ਕਹਿੰਦਾ ਮੈਂ ਆਪਦੇ ਪੁੱਤਰ ਨੂੰ ਉਡੀਕਦਾ ਕਹਿੰਦਾ ਕਮਲਿਆ ਗੁਆਚੀਆਂ ਚੀਜ਼ਾਂ ਕਦੇ ਲੱਭਦੀਆਂ ਨੇ ਬੇੜੀ ਵੀ ਡੁੱਬ ਗਈ ਛੱਲਾ ਵੀ ਡੁੱਬ ਗਿਆ ਤੇ ਸਵਾਰੀਆਂ ਵੀ ਡੁੱਬ ਗਈਆਂ ਹੁਣ ਤੇਰੇ ਪੱਲੇ ਕੁਝ ਨਹੀਂ ਬਚਿਆ ਚੱਲ ਘਰਾਂ ਨੂੰ ਚੱਲ ਗਏ ਕਹਿੰਦੇ ਇੱਕ ਬੁਢਾਪਾ ਤੇ ਜਦੋਂ ਕਹਿੰਦੇ ਗੱਭਰੂ ਪੁੱਤ ਜਾਂਦੇ ਨੇ ਮਾਂ ਬਾਪ ਨੂੰ ਇੱਥੋਂ ਤੋੜ ਜਾਂਦੇ ਨੇ ਇੱਕ ਬੁਢਾਪੇ 'ਚ ਪਰਮਾਤਮਾ ਨੇ ਜਦੋਂ ਲੱਕ ਤੋੜਿਆ ਜਦੋਂ ਪਹਿਲੀ ਕੂਕ ਜੱਲੇ ਮਲਾਹ ਦੀ ਨਿਕਲੀ ਸਾਰੀ ਉਮਰ ਜਿੰਨੇ ਵਰੇ ਉਹ ਜਿਉਂਦਾ ਰਿਹਾ ਆਹੀ ਕੂਕ ਮਾਰਦਾ ਰਿਹਾ ਤੇ ਅੱਜ ਤੱਕ ਆਪਾਂ ਨੂੰ ਇਹ ਨਹੀਂ ਪਤਾ ਸੀ ਵੀ ਇਸ ਕੂਕ 'ਚ ਕਿਹਦਾ ਦਰਦ ਹੈ ਕਿਹਦੇ ਹੰਝੂ ਨੇ ਤੇ ਉਹ ਕੂਕ ਪਤਾ ਕਿਹੜੀ ਸੀ ਜੀ ਹਾਂਜੀ ਤੇ ਦੇਵਾਂ ਜਾਨ ਕਦਮਾਂ ਵਿੱਚ ਥੱਲਾ ਮੁੜ ਕੇ ਨਹੀਂ ਆਇਆ ਥੱਲਾ ਮੁੜ ਕੇ ਨਹੀਂ ਆਇਆ ਥੱਲਾ ਮੁੜ ਕੇ ਨਹੀਂ ਆਇਆ ਜਿਹਨੂੰ ਆਉਂਦਾ ਪਾਇਆ ਜੀ ਮੱਲਿਆ ਦੇ ਪਰਾਇਆ ਵੀ ਗੱਲ ਸੁਣ ਛੱਲਿਆ ਛੋਰਾ ਕਾਦਾ ਲਾਇ ਚੋਰਾ ਪੁੱਤਰ ਮਿਠਣੇ ਮੇਰੇ ਜੀ ਮੋਲਾ ਸਭ ਨੂੰ ਤੇਰੇ ਗੱਲ ਸੁਣ ਛੱਲਿਆ ਕਹਾਵੇ ਮਾਵਾਂ ਛੱਡੀਆਂ ਸਿਰੇ ਤੇਰੇ ਚੜਖਾਂ ਦੇ ਗੱਲ ਸੁਣ ਛੱਲਿਆ ਕਹਾਵੇ ਮਾਵਾਂ ਛੱਡੀਆਂ ਕਿਸੇ ਨੇ ਮੇਰੀ ਗੱਲ ਨਾ ਸੁਣੇ ਕੰਢੇ ਉੱਤੇ ਸੋਹਣਿਆ ਜਿੰਦ ਤੜਫੇ ਖੜੀ ਖੜੀ ਵੇ ਕੰਢੇ ਉੱਤੇ ਸੋਹਣਿਆ ਜਿੰਦ ਤੜਫੇ ਖੜੀ ਕਰਿਆ ਤਾਂ ਸੋਹਣਿਆ ਬਹੁਤੀ ਅੜੀ ਅੜੀ ਮੈਂ ਕੰਡ ਉੱਤੇ ਸੋਹਣਿਆ ਜਿੰਦੇ ਤੜਦੇ ਖੜੀ ਕੰਡ ਉੱਤੇ ਸੋਹਣਿਆ ਜਿੰਦੇ ਤੜਦੇ ਖੜੀ ਜਾਨੀ ਤੁਰ ਗਏ ਦਿਲਾਂ ਦੇ ਜਾਨੀ ਹੋ ਗਈ ਖਤਮ ਕਹਾਣੀ ਦੇ ਗੱਲ ਸੁਣ ਛੱਲਿਆ ਢੋਲਾ ਤੁਰ ਕੇ ਆਈ ਢੋਲਾ
ਉਧਰੋਂ ਤਾਂ ਮੁੱਕ ਗਏ ਉਤੋਂ ਮਾਸ ਨੋਏ ਦਿਸਦੇ ਰਹੇ ਉਤੋਂ ਮਾਸ ਨੋਏ ਦਿਸਦੇ ਰਹੇ ਉਤੋਂ ਮਾਸ ਨੋਏ ਦਿਸਦੇ ਛਾਲਾ ਪਾਣੀ ਦੀਆਂ ਛਾਲਾਂ ਚ ਜੱਲਾ ਵਾਲਾ ਹੱਥ ਮਾਰਦਾ ਤੇ ਨਾਲ ਦੇ ਮਲਾਹ ਕਹਿੰਦੇ ਜੱਲਿਆ ਬੋਲ ਕੁਝ ਦਰਦ ਸਾਡੇ ਕੋਲੇ ਵੀ ਫਰੋਏ ਤੇ ਅੱਗੋ ਜੱਲੇ ਮਲਾਹ ਨੇ ਪਤਾ ਕੀ ਜਵਾਬ ਦਿੱਤਾ ਦਿਲ ਵਾਲ ਦੁੱਖੜਾ ਨੀ ਕਿਸੇ ਨੂੰ ਸੁਣਾਏਗਾ ਦਿਲ ਵਾਲ ਦੁੱਖੜਾ ਨੀ ਕਿਸੇ ਨੂੰ ਸੁਣਾਏਗਾ ਆਪਣੇ ਦੁੱਖਾਂ ਵਿੱਚ ਆਪੇ ਮਰ ਜਾਏਗਾ ਦਿਲ ਵਾਲ ਦੁੱਖੜਾ ਨੀ ਕਿਸੇ ਨੂੰ ਸੁਣਾਏਗਾ ਕਿਸੇ ਨੂੰ ਸੁਣਾਏਗਾ ਨੀ ਕਿਸੇ ਨੂੰ ਸੁਣਾਏਗਾ ਕਹਿੰਦੇ ਮਾਂ ਦਾ ਲਾਲ ਘਰ ਵਾਲੀ ਦਾ ਲਾਲ ਭਰਾਵਾਂ ਦਾ ਲਾਲ ਤੇ ਬੱਚਿਆਂ ਦਾ ਲਾਲ ਤੇ ਦੋਸਤਾਂ ਦਾ ਲਾਲ ਚਾਰੇ ਪਾਸੇ ਲਾਲ ਹੀ ਲਾਲ ਤੇ ਪਰਮਾਤਮਾ ਕਰੇ ਲਾਲ ਗਵਾਚਣ ਫਿਰ ਜੋਗੀ ਵੀ ਫਰੋਲਦੇ ਰਹਿੰਦੇ ਨੇ ਤਾਂ ਵੀ ਇਹ ਲਾਲ ਲੱਭਦੇ ਨੇ ਮਿੱਟੀ ਨਾ ਜੋਗਿਆ ਨਹੀਂ ਲੱਭਣ ਨਹੀਂ ਲੱਭਣ ਨਹੀਂ ਲੱਭਣ ਹਾਇਓ ਰੱਬਾ ਨਹੀਂ ਲੈ ਕੇ ਦਿਲ ਮੇ ਹਾਇਓ ਰੱਬਾ ਨਹੀਂ ਲੱਗਦਾ ਦਿਲ ਮੇਰਾ ਛੱਲੇ ਬਾਜ ਹੋਇਆ ਮੇਰਾ ਹਾਇਓ ਰੱਬਾ ਨਹੀਂ ਲੱਗਦਾ ਦਿਲ ਮੇਰਾ ਹਾਇਓ ਰੱਬਾ ਨਹੀਂ ਲੱਗਦਾ ਦਿਲ ਮੇਰਾ ਹਾਇਓ ਰੱਬਾ ਨਹੀਂ ਲੱਗਦਾ ਦਿਲ ਮੇਰਾ ਤੇਰੀ ਆਗ ਦੇ ਸਹਾਰੇ ਮੈਨੂੰ ਚੱਲੀ ਜੀ ਬਣਾਵੇ ਚੱਲੀ ਜੀ ਬਣਾਵੇ ਮੈਨੂੰ ਚੱਲੀ ਜੀ ਬਣਾਵੇ ਮੈਨੂੰ ਚੱਲੀ ਜੀ ਬਣਾਵੇ ਮੈਨੂੰ ਚੱਲੀ ਜੀ ਬਣਾਵੇ ਮੇਰਾ ਮਾਣ ਨਾ ਤੋੜੀ ਕਿਤੇ ਨੈਣ ਨਾ ਜੋੜੀ ਕਿਤੇ ਨੈਣ ਨਾ ਜੋੜੀ ਨੈਣ ਨਾ ਜੋੜੀ ਕਿਤੇ ਨੈਣ ਨਾ ਜੋੜੀ ਕਿਤੇ ਨੈਣ ਨਾ ਜੋੜੀ ਕਿਤੇ ਨੈਣ ਨਾ ਜੋੜੀ ਕਿਤੇ ਨੈਣ ਨਾ ਜੋੜੀ ਕਿਤੇ
जुतिक सूरी पैरी ना पूरी जुतिक सूरी पैरी ना पूरी आए रब्बावे मैनु तोड़ना बेरा आए रब्बावे मैनु तोड़ना बेरा जिन्ना रहां दी में थारे ना जाना जिन्ना रहां दी में थारे ना जाना उन्हीं राही वे मैनु तोड़ना बेरा उन्हीं राही वे ਉਨੀ ਰਾਹੀ ਵੇ ਮੈਨੂੰ ਤੁਰਨਾ ਪਿਆ ਉਨੀ ਰਾਹੀ ਵੇ ਮੈਨੂੰ ਤੁਰਨਾ ਪਿਆ ਸ਼ੁਕਰ ਮਿਹਰਬਾਨੀ ਇਹ ਤਾਂ ਸੀ ਜੀ ਜੱਲੇ ਮਲਾ ਦਾ ਦਰਦ ਕਹਿੰਦੇ ਕੁਝ ਤੁਹਾਡਾ ਦਰਦ ਕੁਝ ਮੇਰਾ ਦਰਦ ਕਹਿੰਦੇ ਜਦੋਂ ਕਿਸੇ ਦੇ ਘਰੇ ਆਪਾਂ ਦਰਦ ਵੰਡਾਉਣ ਜਾਂਦੇ ਹਾਂ ਸ਼ੁਕਰੀਆ ਜੀ ਉਦੋਂ 10 ਪੈਸੇ ਅਗਲੇ ਦੇ ਦਰਦ ਨੂੰ ਰੋਂਦੇ ਹਾਂ ਪਰ 90 ਪੈਸੇ ਪ੍ਰਬੰਧਕ ਕਮੇਟੀ ਵੱਲੋਂ ਬਹੁਤ ਸਾਰਾ ਮਾਨ ਤੇ ਸਤਿਕਾਰ ਹੈ ਜੀ ਕਹਿੰਦੇ ਜਦੋਂ ਆਪਾਂ ਕਿਸੇ ਦੇ ਦਰਦ ਵੰਡਾਉਣ ਜਾਂਦੇ ਹਾਂ ਤਾਂ ਅਗਲੇ ਦਾ ਦਰਦ ਆਪਾਂ ਨੂੰ 10 ਪੈਸੇ ਮਹਿਸੂਸ ਹੁੰਦਾ 90 ਪੈਸੇ ਆਪਾਂ ਆਪਦੇ ਦਰਦ ਨੂੰ ਰੋਂਦੇ ਇਸੇ ਕਰਕੇ ਜਦੋਂ ਕਿਤੇ ਜੱਲੇ ਮਲਾਹ ਦਾ ਦਰਦ ਯਾਦ ਆਉਂਦਾ ਹੈ ਤੇ ਉਦੋਂ 10 ਪੈਸੇ ਉਹਦਾ ਦਰਦ ਹੁੰਦਾ ਤੇ 90 ਪੈਸੇ ਆਪਣਾ ਸਾਰਿਆਂ ਦਾ ਦਰਦ ਹੁੰਦਾ ਹੁਣ ਇਹ ਗੀਤ ਦੀ ਫਰਮਾਇਸ਼ ਸੀ ਜੀ ਗੱਲਾਂ ਪਿਆਰ ਦੀਆਂ ਸਾਡੇ ਨਾਲ ਕੀਤੀਆਂ ਸੀ ਜੋ ਭੁੱਲ ਜਾਣ ਵਾਲਿਆ ਵੀ ਤੈਨੂੰ ਇੱਕ ਵਾਰੀ ਉਹ ਮੋਰਨੀ ਜੱਟੀ ਨੂੰ ਜੱਟਾ ਖੁੱਲ ਕੇ ਨੱਚਣ ਦੇ ਜਿਹੜੇ ਵਿੱਚੋਂ ਵਿੱਚ ਗੋਡੇ ਗੋਡੇ ਸੜਦੇ ਨੇ ਜਿਉਂਦੇ ਰਹਿਣ ਬਿੱਲਾ ਬੰਦਾ ਪੁਲਿਸ ਦਾ ਯਾਰ ਲੰਮੀ ਲਿਸਟ ਆ ਗਈ ਜੀ ਭਾਜੀ ਵਾਸੀ ਹਲ ਤਾਂ ਪ੍ਰੋਗਰਾਮ ਸ਼ੁਰੂ ਹੋਇਆ ਸਰਦਾਰ ਸਾਹਿਬ ਤੁਹਾਨੂੰ ਜੀ ਵਾਸੀ ਤੁਸੀਂ ਲਈ ਹੈ ਚਾਕੀ ਆਸੇ ਪਾਸੇ ਜਾਂਦੇ ਹੋ ਲੰਗਰ ਦੀ ਚਾਹ ਹੈਗੀ ਹੈ ਜੀ ਥੋੜ੍ਹੀ ਬਹੁਤ ਚਾਹ ਦਿਓ ਚਾਹ ਨਾ ਵਾਸੀ ਦੂਰ ਹੁੰਦੇ ਸਾਡੇ ਜੋਤੀ ਨੂਰਾ ਪਰਿਵਾਰ ਤੋਂ ਬਹੁਤ ਸਾਰਾ ਮਾਣ ਤੇ ਅੱਛਾ ਸ਼ੁਕਰੀਆ ਸਰਦਾਰ ਸਾਹਿਬ ਸਾਡੇ ਸਰਦਾਰ ਸਾਹਿਬ ਬਹੁਤ ਸਾਰਾ ਮਾਣ ਤੇ ਸਤਿਕਾਰ ਕਰਦੇ ਨੇ ਜੀ ਸਾਡੇ ਲਾਲ ਜੀ ਮੈਂ ਲਾਲ ਜੀ ਨਾਂ ਰੱਖਤਾ ਜੀ ਅੱਜ ਤੋਂ ਬਾਅਦ ਹਾਂਜੀ ਲਾਲ ਜੀ ਦਾ ਪਰਿਵਾਰ ਪੂਰਾ ਭਾਵੇਂ ਉਹ ਦੋਸਤਾਂ ਦਾ ਭਾਵੇਂ ਰਿਸ਼ਤਿਆਂ ਦਾ ਸਾਡੇ ਸਰਦਾਰ ਸਾਹਿਬ ਬਹੁਤ ਸਾਰਾ ਮਾਣ ਤੇ ਸਤਿਕਾਰ ਕਰਦੇ ਨੇ 1100 ਰੁਪਏ ਫਿਰ ਤੋਂ ਸਾਡੀ ਛੋਟੀ ਜਿਹੀ ਬਾਈ ਜੀ ਦਾ ਮਾਣ ਇੱਕ ਮਿੰਟ ਵਿੱਚ ਸਾਡੇ ਜੈਲਦਾਰ ਸਾਹਿਬ ਨਿਰਮਲ ਸਿੰਘ 1100 ਰੁਪਏ ਸਾਡੀ ਛੋਟੀ ਜਿਹੀ ਪਾਰਟੀ ਦਾ ਮਾਣ ਕਰਦੇ ਨੇ ਸੀ ਬਹੁਤ ਅਸੀਂ ਤਹਿ ਦਿਲੋਂ ਸ਼ੁਕਰਗੁਜ਼ਾਰ ਹਾਂ ਅਤੇ ਸਭ ਤੋਂ ਵੱਡੀ ਮਾਣ ਦੀ ਗੱਲ ਹੈ ਕਿ ਜੋਤੀ ਨੂਰਾਂ ਪਰਿਵਾਰ ਵੱਲੋਂ ਸਿਆਣੇ ਕਹਿੰਦੇ ਨੇ ਵੀ ਜੀ ਤੁਸੀਂ ਤਾਂ ਰੋਂਦੇ ਵੀ ਸੁਰ ਚੋਂ ਅਤੇ ਇੱਕ ਬਿਲਕੁਲ ਸਿੱਧੀ ਸਾਦੀ ਗਾਇਕਾ ਨੂੰ ਜਿਹਨੂੰ ਗਾਉਣਾ ਗੁਣਾ ਕਦੇ ਨਹੀਂ ਆਇਆ ਉਹਨੂੰ ਤੁਸੀਂ ਮਾਣ ਬਖਸ਼ਿਆ ਅਸੀਂ ਤਹਿ ਦਿਲੋਂ ਸ਼ੁਕਰਗੁਜ਼ਾਰ ਹਾਂ ਜੀ ਇਹਦੇ ਨਾਲ ਜੀ ਗੱਲਾਂ ਪਿਆਰ ਦੀਆਂ ਸਾਡੇ ਨਾਲ ਕੀਤੀਆਂ ਸੀ ਜੋ ਭੁੱਲ ਜਾਣ ਵਾਲਿਆ ਵੀ ਤੈਨੂੰ ਇੱਕ ਵਾਰੀ ਮੈਨੂੰ ਨਹੀਂ ਪਤਾ ਵੀ ਜੋਤੀ ਛੋਟੇ ਨੇ ਜਾਂ ਨੂਰਾਂ ਵੱਡੇ ਨੇ ਪਰ ਜਿਹੜੇ ਛੋਟੇ ਨੇ ਸਰ ਜਿਹਦੇ ਮੂੰਹ ਤੇ ਗੁੱਸਾ ਜਿਹਾ ਰਹਿੰਦਾ ਗਾਉਣ ਵੇਲੇ ਉਹ ਛੋਟੇ ਨੇ ਉਹ ਜੋਤੀ ਹੈ ਉਹ ਸਿਰਾ ਹੀ ਹੈ ਕਿਆ ਜਦੋਂ ਉਹ ਗਾਉਂਦੇ ਮੈਨੂੰ ਐਂ ਲੱਗਦਾ ਵੀ ਉਹਨਾਂ ਦਾ ਦੁਨੀਆਂ ਨਾਲ ਕੋਈ ਤਾਲਕ ਨਹੀਂ ਹੁੰਦਾ ਐਸਾ ਅੱਖਾਂ ਬੰਦ ਹੁੰਦੀਆਂ ਨੇ ਸਿੱਧਾ ਮੈਂ ਲੱਗਦਾ ਅੱਲਾਹ ਤਾਲਾ ਨਾਲ ਅੱਖਾਂ ਜੋੜ ਕੇ ਗਾਉਂਦੇ ਹੁੰਦੇ ਨੇ ਗਾਇਕੀ ਤਾਂ ਸਹੀ ਮਾਇਨੇ 'ਚ ਉਹੀ ਹੈ ਜੀ ਸਾਡਾ ਤਾਂ ਢਿੱਡ ਦਾ ਮਸਲਾ ਹੈ ਹੌਲੀ ਹੌਲੀ ਢਿੱਡ ਦਾ ਮਸਲਾ ਸ਼ੌਕ ਬਣ ਗਿਆ ਫਿਰ ਇੱਜ਼ਤ ਬਣ ਗਈ ਫਿਰ ਸਤਿਕਾਰ ਬਣ ਗਿਆ ਸੂਝਵਾਨ ਹਸਤੀਆਂ ਨੇ ਸਤਿਕਾਰ ਦਿੱਤਾ ਹੁਣ ਬਸ ਵਿੱਚ ਨੱਚਣ ਵਾਲੇ ਵਿੱਚ ਚੁਟਕਲੇ ਸਾਰਾ ਦੌਰ ਚੱਲੂਗਾ ਸੈਡ ਮਾਹੌਲ ਤੁਰ ਗਿਆ ਇੱਕ ਪਾਸੇ ਹੁਣ ਹੱਸਣ ਹਸਾਉਣ ਵਾਲੀਆਂ ਗੱਲਾਂ ਵੀ ਤੁਰਨਗੀਆਂ ਇਹਦੇ ਨਾਲ ਜੀ ਗੱਲਾਂ ਪਿਆਰ ਦੀਆਂ ਸਾਡੇ ਨਾਲ ਕੀਤੀਆਂ ਸੀ ਜੋ ਉਸ ਤੋਂ ਬਾਅਦ ਜੇ ਮਿੱਤਰਾਂ ਨਾਲ ਵਿਆਹ ਕਰਵਾਉਣਾ ਮੰਨਣੇ ਪੈਣੇ ਕਹਿਣੇ ਨੀ ਨਖਰੋ ਆ ਨਖਰੇ ਨੇ ਰਹਿਣੇ ਜੇ ਜਵਾਬ ਦਿੱਤਾ ਫਿਰ ਆਪਾਂ ਬਦਸ਼ੀ ਦੇਣ ਲੱਗੇ ਵੀ ਸਰਦਾਰ ਸਾਹਿਬ ਬੈਂਦੀ ਲਾਉਣੇ ਨੇ ਮਿੱਤਰਾਂ ਦੀ ਹਾਂ ਲੱਗ ਜੇ ਤੇਰਾ ਅਮਲੀ ਹੋਵੇ ਘਰ ਵਾਲਾ ਨੇ ਮਿੱਤਰਾਂ ਦੀ ਹਾਂ ਲੱਗ ਜੇ ਕਿਤੇ ਤੇਰਾ ਵੀ ਤਾਂ ਨਿਕਲੇ ਦੁਬਾਰਾ ਸਾਰੇ ਨਵੇਂ ਪੁਰਾਣੇ ਗੀਤਾਂ ਦਾ ਦੌਰ ਪਹਿਲਾਂ ਗੱਲਾਂ ਪਿਆਰ ਦੀਆਂ ਸਾਡੇ ਨਾਲ ਕੀਤੀਆਂ ਸੀ ਜੋ ਉਸ ਵਾਰ ਡਿਊਟ ਹੈ ਜੀ ਫਿਰ ਬਿੱਲਾ ਬੰਦਾ ਪੁਲਿਸ ਦਾ ਯਾਰ ਜਿੰਨੇ ਗੀਤਾਂ ਦੀਆਂ ਫਰਮਾਇਸ਼ਾਂ ਨੇ ਉਹ ਲੈ ਕੇ ਤੁਹਾਡੇ ਰੂਬਰੂਆਂ ਜੀ ਕਲਾਕਾਰਾਂ ਵਾਲਾ ਟਾਈਮ ਤਾਂ ਹੋ ਗਿਆ ਜੀ ਤੁਸੀਂ ਐਂ ਦੱਸੋ ਜੀ ਤੁਸੀਂ ਖੁਸ਼ ਹੋ ਹੁਣ ਸਾਰਾ ਟਾਈਮ ਭੈਣ ਜੀ ਤੁਹਾਡਾ ਮੇਰੀਆਂ ਭੈਣਾਂ ਨੂੰ ਦੂਰ ਕਿਉਂ ਕਰ ਦਿੰਦੇ ਹਨ ਜੀ ਥੋੜ੍ਹਾ ਜਿਹਾ ਇਹ ਐਂ ਜੇ ਹੋ ਜਾਏ ਨਾ ਅੱਧ ਜਾ ਵਿੱਚ ਵੰਡਿਆ ਜਾਵੇ ਬਹੁਤ ਵਧੀਆ ਗੱਲ ਹੈ
ਹੁਣ ਮੈਂ ਕਈ ਗੱਲਾਂ ਉਹਨਾਂ ਨਾਲ ਕਰਨੀਆਂ ਹੁੰਦੀਆਂ, ਫਿਰ ਉਹ ਗੱਲਾਂ ਮੇਰੇ ਇੱਥੇ ਹੀ ਰਹਿ ਜਾਂਦੀਆਂ ਨੇ, ਕਿਉਂਕਿ ਇੰਨੀ ਦੂਰ ਜਾਣਾ ਵੀ ਮੁਸ਼ਕਿਲ ਹੈ, ਜੇ ਰਾਹ ਹੋਵੇ ਤਾਂ ਮੈਂ ਭੱਜ ਕੇ ਜਾ ਬੜਾ। ਇਹਦੇ ਨਾਲ ਜੀ ਗੱਲਾਂ ਪਿਆਰ ਦੀਆਂ ਸਾਡੇ ਨਾਲ ਕੀਤੀਆਂ ਸੀ ਤੂੰ। ਕਰਨਾ